स्वागत है दोस्तों ਤੁਹਾਡਾ एक होर ਵੀਡੀਓ ਦੇ ਵਿੱਚ ਤੇ एक होर सोने ਜੇ खूबसूरत ਦਿਨ ਦੇ ਲਈ स्वागत है ਤੁਹਾਡਾ ਬਾਈ ਜੀ ਤੇ ਤੜਕੇ ਦਾ ਬਾਈ ਜੀ ਟਾਈਮ हो गया 6 ਵੱਜ ਗਿਆ ਤੇ ਡਿਲੀਵਰੀ ਜੀ ਆਪਾਂ ਨਿਕਲਾਂਗੇ ਤੇ ਇੱਥੋਂ ਕਰਾਂਗੇ ਬਲੌਗ ਸਟਾਰਟ ਤੇ ਜਿਨ੍ਹਾਂ ਬਾਈਆਂ ਨੇ ਬਾਈ ਚੈਨਲ ਨਹੀਂ ਕੀਤਾ ਸਬਸਕ੍ਰਾਈਬ ਚੈਨਲ ਕਰ ਲਓ ਸਬਸਕ੍ਰਾਈਬ ਤਾਂ ਕਿ ਆਪਣੀ YouTube ਫੈਮਿਲੀ ਹੋਰ ਵੱਡੀ ਹੋ ਸਕੇ ਤੇ ਕਰਦੇ ਆਂ ਬਾਈ ਜੀ ਬਲੌਗ ਸਟਾਰਟ ਤੇ ਬਣੇ ਰਹੋ ਬਲੌਗ ਤੇ ਬਾਈ ਲੋ ਵੀ ਮਿੱਤਰੋ ਰਾਤ ਨੂੰ ਆ ਕੇ ਰਾ ਟਰੱਕ ਕਾਫੀ ਖੜ ਗਿਆ ਆ ਕੱਚੀ ਪਾਰਕਿੰਗ ਹੈ ਰਾ ਹੋਰ ਕਿਤੇ ਹਨਾ ਸ਼ਹਿਰ ਛੋਟਾ ਏ ਤੇ ਆ ਨਾਲ ਮੇਰੇ ਖੜਾ ਮੈਂ ਕਹਿੰਦਾ ਗੈਂਸ ਵਾਲਾ ਆ ਤੇ ਲਾਇਆ ਨਾ ਜਿਹੜਾ ਸਾਨੂੰ ਡੇਂਜਰਸ ਗੁੱਡ ਦਾ ਸਟicker ਕਹਿੰਦਾ ਹੁੰਦਾ ਲਾਲ ਰੰਗ ਦਾ कोई कैमिकल वगैरह हैगा तो मैं क्या ट्रक माड़ा चेक कराएगी आप अगले शहर जाना बी अपनी 1.5 घंटे की बाट तो उत्थे आप करनी डिलीवरी रात आप इत ब्लॉग बंद किया जिंदा जुंदा लग्या वा रात को बई ला दी यार कई बार ना ड्रगी ड्रुगी जो फिर दें खोल लेंदे पता नहीं हुंदा वैसे तो जिंदा चोरों वास्ते तो हुंदा नहीं दूजे वास्ते कह सकते हैं अड़े ईमानदार हमेशा लगला कहता छड़ खड़ा चोर तो फिर पक्का काम करके ही आते हैं चल फिर भी ला दी बई सेफ्टी है वो बल्ले आ बई की लद्दी फिर यह बई ओह टायर है जो मैं तुम दिखा हाँ ट्रेलर के उत्ते 6 टायर ही टैकते हैं देखो ये ना बाइट लोड लग्या ना डी लिखा वा यह तो बाइट लोड बई का लद्या वा तो वो बई का मैं कहना झंडा थले डिग पाया कि नहीं किड्डा यार जगाड़मेंट हैगा ये ओह कोला बई इधर माइना ज्यादा है ता करके ना कोले वाला जगाड़ है जिदे लद के लैके आते बहुत बड़ा जगाड़ है यार ट्रक ही बहुत लम्मा है टायर देखो किन्ने दो जोड़िया गिनी चले 2, 4, 6, 6, 8, 8, 10, 12, 12, 14, 15, 30 टायर है बई ट्रक दे आ बहुत बड़े बड़े टायर रैम छोटे टायर बड़े आ हाइड्रोलिक सिस्टम आ सारा तो ट्रक अपना गुड हैगा मैं क्या सुन दिखा दिए आ जिदा देखो ट्रेलर च ना टायर ये थोड़े थोड़े बाहर आते पे बाई ने कहना पता नहीं कहदी वीडियो बनाई जाता चल मैं दिखा दिना जो सुता पाया हो चीज दस दें एक होर देखो जो अपना ट्रेलर चो आए टायर बहर होंगे देखो ये बहर है अद्धा अद्धा फुट तो यह बाइट लोड बन जाता बई फिर आ लाल झंडे टंगे ना ये देखो आदि ऐदा टंगने पैने इन लाल झंडे नीवे ट्रेलर बहुत है लाल झंडे टंगे आदि प्रोजेक्ट ही बहुत बड़ा यार आता चलो भाई जी चलते हैं आपां उधरों दैन चढ़ जूगा फिर क्लीयर जी वीडियो बन जूगी तो करते हैं कि गलबात ऐदा का प्रोजेक्ट है भाई ये बॉलवो वाले का बहुत बड़ा यार देखने भी छोटा लगता मूहरे इंजन ही बहुत बड़ा है कर्म केते पवन पानी वैसंतर केते कान महेश केते बरमे घाट कड़िया है रूप रंग के वेश केतिया लो भी मित्रों एंटर कर गया बई जी आप शहर का ना देख लो जो भी आप शहर के पढ़ना तो इदा सोहना जहा डिजाइन करके ना तो ना लिखा हों प्रिंस रोपड़ करके आप एंटर जिथे अपनी बई डिलीवरी आ एक होर डिलीवरी इतों बाद अपनी लो भी मित्रों एंटर कर लगे आप शहर के बिच जिथे अपनी डिलीवरी है तो पहले बई मैकडोनल सज्जे पासे मैकडोनल दर्शन हो गए तो छोटा जहा शहर है तो सामने आ ना देखो घा के उत्ते भी ना लिखा हुआ वा झंडा बना के ना BC लैके प्रिंस रोपड़ सज्जे पासे चिट्टा जने दीदा है शहर का नाम ही लिखा जो भी तुम किसी भी शहर के एंटर करना सोहना जहा बई डिजाइन बना के ਉਹਦੇ ਉੱਪਰ ਨਾਂ ਸੋਨੂ ਲਿਖਿਆ ਮਿਲਣੀ ਮਿਲਣਾ ਵੀ ਕਿਹੜਾ ਸ਼ਹਿਰ ਹੈਗਾ ਇਹ ਤੇ ਪ੍ਰੋਵਿੰਸ ਦਾ ਚਲੋ ਪਤਾ ਹੀ ਹੁੰਦਾ ਨਾ ਕਿਹੜੀ ਦੇ ਵਿੱਚ ਹੈਗਾ ਤੇ ਕੁਆਇਟ ਜਿਹਾ ਸ਼ਹਿਰ ਹੈਗਾ ਜ਼ਿਆਦਾ ਜਨਸੰਖਿਆ ਨਹੀਂ ਹੈਗੀ ਤੇ ਆਪਣੇ ਪੰਜਾਬੀ ਬਾਈ ਵੀ ਬਾਈ ਇੱਥੇ ਰਹਿੰਦੇ ਆ ਤੇ ਗੁਰੂ ਘਰ ਵੀ ਹੈਗੇ ਇੱਥੇ ਤੇ ਬਾਕੀ ਇਸ ਤੋਂ ਬਾਅਦ ਬਈ ਕੋਈ ਸ਼ਹਿਰ ਨਹੀਂ ਹੈਗਾ ਬਸ ਇਸ ਤੋਂ ਬਾਅਦ ਸਮੁੰਦਰ ਸਟਾਰਟ ਆ ਤੇ ਤੁਹਾਨੂੰ ਮੈਪ ਤੇ ਵੀ ਦਿਖਾ ਦਾਂਗੇ सुबह का टाइम है कोई भज दड़ नहीं हैगी जिदा है ना सरी जो मैट्रो टाउन है उन्होंने ट्रैफिक की बहुत समस्या रही यार इन्हों दे देखो आप एक हिसाब ना डाउन टाउन के बच्चे ही करते हैं तो ट्रैफिक चेक करो यार है ही नहीं रोड राणा के खाली पे है खुले रोड है कोई चक्कर वाली गल नहीं हैगी आप हम बिल्कुल डाउन टाउन के अंदर जाना जिते अपनी हैगी भाई जी डिलीवरी तो जे आपको मिल गया राह लैफ्ट टर्न तो चलो भाई लैफ्ट टर्न मिल गया अपन बई जी
ਇਹ ਆਪਾਂ ਆ ਗਏ ਜੀ ਬਿਲਕੁਲ ਡਾਊਨ ਟਾਊਨ ਦੇ ਵਿੱਚ। ਦੇਖੋ ਫੁੱਲ ਟੰਗੇ ਨਾ ਸ਼ਹਿਰ ਦੇ ਵਿੱਚ, ਕਿਸੇ ਵੀ ਸ਼ਹਿਰ ਦੇ ਵਿੱਚ ਜਾ ਲਓ, ਹਰੇਕ ਦੀ ਨਾ ਤੁਹਾਨੂੰ ਸਜਾਵਟ ਕੀਤੀ ਮਿਲਦੀ। ਆਹ ਦੇਖੋ ਗੋਲ ਗੋਲ ਟੰਗੇ ਪਏ ਨਾ, ਇਹ ਡਾਊਨ ਟਾਊਨ ਆ ਵੀ, ਇਹ ਸ਼ਹਿਰ ਦਾ ਛੋਟਾ ਜਿਹਾ ਡਾਊਨ ਟਾਊਨ ਆ, ਪਿਆਰਾ ਜਿਹਾ। ਅਤੇ ਵੈਨਕੂਵਰ ਤਾਂ ਬਹੁਤ ਜ਼ਿਆਦਾ ਭੀੜ ਭੜੱਕਾ ਹੁੰਦਾ, ਅਤੇ ਇੱਥੇ ਦੇਖ ਲਓ ਖੱਬੇ ਪਾਸੇ ਹੈਗਾ ਸਰਵਿਸ ਕਨੇਡਾ। ਜਦੋਂ ਵੀ ਤੁਸੀਂ ਕਨੇਡਾ ਆਉਣਾ, ਸਭ ਤੋਂ ਪਹਿਲਾਂ ਇੱਕ ਤੁਹਾਨੂੰ ਬਈ ਸੈਨਨ ਨੰਬਰ ਲੈਣਾ ਪੈਂਦਾ, ਉਹ ਇੱਥੇ ਆ ਕੇ ਮਿਲਦਾ ਸਾਨੂੰ। ਸਰਵਿਸ ਕਨੇਡਾ ਦੇ ਵਿੱਚ ਜਿੰਨੇ ਸਰਕਾਰੀ ਕੰਮ ਆ ਸਾਰੇ ਸਰਵਿਸ ਕਨੇਡਾ ਵਿੱਚ ਆਉਂਦੇ, ਜਿਵੇਂ ਸੈਨਨ ਨੰਬਰ ਲੈਣਾ ਏ, ਤੁਸੀਂ ਲੰਘਣਾ ਕਿ ਨਹੀਂ ਲੰਘਣਾ, ਇੱਦਾਂ ਜੀ ਤੁਰਨ ਵਾਲੇ ਦਾ ਥੋੜ੍ਹਾ ਜਿਹਾ ਖਿਆਲ ਰੱਖਣਾ ਪੈਂਦਾ ਜੀ, ਤਾਂ ਕਰਕੇ। ਕਿਉਂਕਿ ਡਾਊਨ ਟਾਊਨ ਦੇ ਵਿੱਚ ਆਪਾਂ ਫਿਰਦੇ ਹਾਂ ਹੁਣ, ਡਾਊਨ ਟਾਊਨ ਜਿੱਦਾਂ ਮੈਂ ਬਾਈ ਜੀ ਤੁਹਾਨੂੰ ਪਹਿਲਾਂ ਵੀ ਦੱਸਿਆ ਨਾ, ਡਾਊਨ ਟਾਊਨ ਉਹਨੂੰ ਕਹਿ ਦਿੰਦਾ ਸ਼ਹਿਰ ਦਾ ਜਿਵੇਂ ਮੇਨ ਏਰੀਆ ਹੋਵੇ, ਜਿਵੇਂ ਆਪਾਂ ਕਹਿ ਲਈਏ ਅੱਡਾ ਹੁੰਦਾ ਆਪਣੇ, ਅੱਡਾ ਕਹਿ ਦਿੰਦੇ ਹਾਂ ਜਾਂ ਬੱਸ ਸਟੈਂਡ ਹੈ ਨਾ, ਜਿੱਥੇ ਮੇਨ ਮੇਨ ਦੁਕਾਨਾਂ ਆਉਂਦੀਆਂ, ਅਤੇ ਸੱਜੇ ਪਾਸੇ ਬਾਈ ਪੁਲਿਸ ਵਾਲੇ ਦੋ ਫਿਰਦੇ ਆ, ਅਤੇ ਮੈਨੂੰ ਲੱਗਦਾ ਸ਼ਹਿਰ ਕਿਉਂਕਿ ਡਰੱਗੀ ਡਰੁੱਗੀ ਜੇ ਫਿਰਦੇ ਰਹਿੰਦੇ ਆ, ਅਤੇ ਉਹਨਾਂ ਨੂੰ ਚੱਕਦੇ ਫਿਰਦੇ ਰਹਿੰਦੇ ਆ। ਆਪਣੀ ਬਾਈ ਡਿਲੀਵਰੀ ਹੈਗੀ ਆ ਇੱਥੇ ਨੇੜੇ ਤੇੜੇ ਹੀ ਆ, ਅਤੇ ਜੇ ਮੁੰਡੇ ਆ ਗਏ ਹੋਏ ਤਾਂ ਆਪਣੀ ਡਿਲੀਵਰੀ ਬਾਈ ਜੀ ਹੋ ਜੂਗੀ ਟਾਈਮ। ਕਰੋ ਚੈੱਕ ਬਈ, ਇੱਥੇ ਆਪਾਂ ਖੜ੍ਹੇ ਹਾਂ ਸ਼ਹਿਰ ਦੇ ਵਿੱਚ, ਆਹ ਨੀਲਾ ਨੀਲਾ ਦੀ ਨਾ ਸਾਰਾ ਸ਼ਹਿਰ ਆ, ਅਤੇ ਆਹ ਬਈ ਪੋਰਟ ਆ, ਜਿੰਨਾ ਵੀ ਤੁਹਾਡਾ ਸਮਾਨ ਇਹ ਤੋਂ ਆਉਂਦਾ ਹੈ ਨਾ, ਆਹ ਇੱਕ ਪੋਰਟ ਬਣਿਆ ਹੋਇਆ ਵਾ, ਅਤੇ ਆਹ ਦੇਖੋ ਸਾਰਾ ਜਿਹੜਾ ਹੈਗਾ ਨਾ ਸਮੁੰਦਰ ਸਟਾਰਟ ਆ ਬਈ। ਇਦੋਂ ਬਾਅਦ ਦੇਖੋ ਨੀਲਾ ਨੀਲਾ ਪਾਣੀ ਜਿਹੜਾ ਦੇ ਨਾ ਸਾਰਾ ਸਮੁੰਦਰ ਆ, ਅੰਟਲਾਂਟਿਕ ਓਸ਼ਨ ਜਿਹੜਾ ਕਹਿੰਦੇ ਹੁੰਦੇ ਨਾ, ਅੰਟਲਾਂਟਿਕ ਓਸ਼ਨ ਹੀ ਦੇਖੋ, ਸਾਰਾ ਨੀਲਾ ਨੀਲਾ ਸਮੁੰਦਰ, ਬਿਲਕੁਲ ਕੰਢੇ 'ਤੇ ਆਪਾਂ ਖੜ੍ਹੇ ਜਮ੍ਹਾਂ ਸਮੁੰਦਰ। ਆਹ ਰਹਿ ਗਿਆ ਵੈਨਕੂਵਰ, ਇੱਥੋਂ ਚੱਲ ਕੇ ਆਪਾਂ ਆਏ ਹਾਂ ਪਹਾੜਾਂ ਵਿੱਚ ਦੀ, ਹੁੰਦੇ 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 ਇੱਥੇ ਫੇਰ ਕੰਨੀ 'ਤੇ ਆ ਗਏ, ਕਿਉਂਕਿ ਸਰੀ ਵੀ ਬਿਲਕੁਲ ਉਦੋਂ ਬਾਅਦ ਸਮੁੰਦਰ ਸਟਾਰਟ ਆ, ਅਤੇ ਇਹ ਸ਼ਹਿਰ ਤੋਂ ਵੀ ਸਮੁੰਦਰ, ਇਦੂ ਅੱਗੇ ਕੋਈ ਸ਼ਹਿਰ ਨਹੀਂ ਹੈਗਾ। ਦੇਖੋ ਨੀਲਾ ਨੀਲਾ ਪਾਣੀ ਪਾਣ ਵੀ ਆ, ਦੇਖ ਲਓ। ਅਤੇ ਆਪਾਂ ਦੇਖੀਏ ਬਾਈ ਕੀ ਕਹਿੰਦੇ ਆ ਡਿਲੀਵਰੀ ਵਾਲੇ, ਅਤੇ ਮੁੜ ਕੇ ਡਿਲੀਵਰੀ ਲਾਵਾਂਗੇ ਅਤੇ ਚੱਲਾਂਗੇ। ਆਹ ਬਾਈ ਸਾਨੂੰ ਪਲਾਈਆਂ ਲੱਗੀਆਂ ਦੀਨਗਾ, ਇੱਥੇ ਸਾਰੇ ਸ਼ੀਸ਼ੇ ਲੱਗੇ ਹੋਏ, ਜਿਵੇਂ ਆਹ ਲੱਗੇ ਨਾ ਇੱਦਾਂ ਸ਼ੀਸ਼ੇ ਲੱਗੇ ਸੀ, ਜਿਹੜਾ ਡਰੱਗੀ ਡਰੁੱਗੀ ਰਾਤ ਨੂੰ ਨਸ਼ਾ ਪੱਤਾ ਕਰਕੇ, ਚੋਰੀ ਤਾਂ ਨਹੀਂ ਕਰਦੇ, ਇਹ ਕਹਿੰਦੇ ਯਾਰ ਅੰਦਰ ਵੜ ਕੇ ਬਹਿ ਜਾਂਦੇ ਠੰਡ ਲੱਗਦੀ ਕਰਕੇ, ਸ਼ੀਸ਼ੇ ਭੰਨ ਕੇ ਅਤੇ ਸਾਰੇ ਭੰਨ ਤੇ, ਅਤੇ ਹੁਣ ਪਲਾਈਆਂ ਲਾਈਆਂ ਹੋਈਆਂ, ਅਤੇ ਉਹ ਜਿਹੜਾ ਡੋਰ ਖੁੱਲਿਆ ਵਾ ਉਹਦੇ ਉੱਤੇ ਵੀ ਪਲਾਈ ਲੱਗੀ ਸੀ, ਸਕਰੂ ਮਾਰੇ ਸੀਗੇ, ਕਹਿੰਦੇ ਸ਼ਾਮ ਨੂੰ ਸਕਰੂ ਮਾਰ ਕੇ ਜਾਂਦੇ ਹਾਂ, ਅਤੇ ਤੜਕੇ ਜਦੋਂ ਸਮਾਨ ਰੱਖਣਾ ਤਾਂ ਫਿਰ ਖੋਲ੍ਹਣੇ ਪੈਂਦੇ ਆ। ਦੇਖੋ ਸਾਰੀਆਂ ਪਲਾਈਆਂ ਲਾਈਆਂ ਹੋਈਆਂ, ਇੱਥੇ ਵੀ ਯਾਰ ਮਾੜਾ ਮੋਟਾ ਚੱਲੂ ਵੀ ਜਾਂਦਾ ਇੱਦਾਂ ਖੱਬਾ ਹੱਜਾ। ਉਹ ਬਾਈ ਰੋਡ 'ਤੇ ਆਪਣਾ ਟਰੱਕ ਖੜ੍ਹਾ ਜਿੱਥੇ ਆਪਾਂ ਡਿਲੀਵਰੀ ਲਾਉਣੇ ਆ, ਮੁੰਡੇ ਕਹਿੰਦੇ ਥੋੜ੍ਹਾ ਗਰਮ ਕਰ ਲਈਏ ਸਰੀਰ, ਅਤੇ ਆਹ ਪਲਾਜ਼ਾ ਬਣੀ ਜਾਂਦਾ, ਅਤੇ ਆਹ ਬੱਟੇ ਬੁੱਟੇ ਛੱਡਦੇ, ਕਾਲੀ ਬੱਟੀ ਆਉਂਦੀ ਯਾਰ ਇੱਥੇ ਕਾਲੇ ਰੰਗ ਦੇ, ਅਤੇ ਆਹ ਰੋਲਰ ਖੜ੍ਹਾ ਜੀ, ਇੰਜਨ ਤਾਂ ਇਹਦਾ ਠੀਕ ਆ, ਮੈਂ ਤਾਂ ਕਿਹਾ ਵਾਹਵਾ ਵੱਡਾ ਇੰਜਨ ਹੁੰਦਾ, ਆਹ ਮਗਰਲੇ ਪਾਸੇ ਦਾ ਇੰਜਨ ਆ, ਸਾਰਾ ਜਿਗਾਰਮੈਂਟ ਬਣਾਇਆ ਜਿਹੜਾ, ਇੱਦਾਂ ਦਾ ਵੀ ਸ਼ਹਿਰ ਹੈਗਾ, ਪੱਥਰ ਰੱਖੇ ਆ ਵੀ ਕੋਈ ਇੱਧਰ ਨਾ ਆਵੇ, ਅਤੇ ਸਾਹਮਣੇ ਉਹ ਪਲਾਜ਼ੇ ਨੂੰ ਅੱਗ ਲੱਗੀ ਆ ਬਹੁਤ ਟਾਈਮ ਦੀ, ਉਹ ਵੀ ਬਣਿਆ ਨਹੀਂ ਹੈਗਾ ਹਜੇ, ਅਤੇ ਟਰੱਕ ਆਪਣਾ ਇੱਥੇ ਸਾਈਡ 'ਤੇ ਜਿੱਦਾਂ ਮੈਂ ਦੱਸ ਦਿੰਦਾ, ਆਪਣਾ ਵੇਅਰ ਹਾਊਸ ਵੱਡੇ ਵੱਡੇ ਤਾਂ ਲੋਹੜੀ ਚੱਕਣ ਵਾਸਤੇ ਆ, ਬਾਕੀ ਤਾਂ ਆਪਾਂ ਨੂੰ ਇੱਦਾਂ ਡਿਲੀਵਰੀਆਂ ਕਰਨੀਆਂ ਪੈਂਦੀਆਂ। ਅਤੇ ਡਾਊਨ ਟਾਊਨ 'ਚ ਯਾਰ ਸ਼ਾਂਤ ਵੀ ਬੜੀ ਆ, ਇਹੀ ਨਹੀਂ ਰੋਡ ਖਾਲੀ ਪਏ ਸਾਰੇ, ਲੈ ਵੀ ਸਮਾਨ ਕਹਿੰਦੇ ਜ਼ਿਆਦਾ ਜਮ੍ਹਾਂ ਹੋ ਗਿਆ, ਮੁੰਡੇ ਕਹਿੰਦੇ ਸੈੱਟ ਜਿਹਾ ਕਰ ਲਈਏ ਵੇਅਰ ਹਾਊਸ 'ਚ, ਅੱਧਾ ਟ੍ਰੇਲਰ ਲੈ ਗਿਆ ਅੱਧਾ ਰਹਿ ਗਿਆ ਯਾਰ, ਕੱਪੜੇ ਕੁੱਪੜੇ ਸਾਰਾ ਕੁਛ ਲਿਬੜ ਜਾਂਦਾ ਯਾਰ ਇੱਕ ਹਿਸਾਬ ਨਾਲ, ਜਿੱਦਾਂ ਦੀ ਉਹਦੇ ਤੂੜੀ ਵਾਲੀ ਟਰਾਲੀ ਲਾਉਣੀ ਆ ਉੱਦਾਂ ਨਾਲ ਟ੍ਰੇਲਰ, ਕਿਉਂਕਿ ਲੰਮਾ ਕਰਕੇ ਨਾ ਮਿੱਟੀ ਥੱਲੇ ਪਈ ਰਹਿੰਦੀ, ਜਦੋਂ ਪੀਸ ਤਾਂ ਥੱਲੇ ਸੁੱਟਦੇ ਹਾਂ ਮਿੱਟੀ ਉੜਦੀ ਬਹੁਤ ਆ, ਕਿਉਂਕਿ 53 ਫੁੱਟ ਮੂਹਰੇ ਜਾ ਵੜਦਾ, ਹਵਾ ਉੱਥੇ ਕਰੋਸ ਨਹੀਂ ਕਰਦੀ, ਤਾਂ ਕਰਕੇ। ਅਤੇ ਉਹ ਕਹਿੰਦੇ ਬਾਈ ਤੁਹਾਨੂੰ ਦੱਸ ਦਿੰਦੇ 5 ਕੁ ਮਿੰਟ 10 ਕੁ ਮਿੰਟ ਵੇਟ ਕਰ ਲਾ, ਮੈਂ ਕੋਈ ਚੱਕਰ ਨਹੀਂ ਬਾਈ, ਅਸੀਂ ਰੈਸਟ ਕਰ ਲੈਂਦੇ ਉਹਨਾਂ ਟਾਈਮ, ਹੋਰ ਕੀ ਆ। ਬਾਕੀ ਜੇ ਬਾਈ ਵੀਡੀਓ ਤੁਹਾਨੂੰ ਵਧੀਆ ਲੱਗਦੀ ਹੁੰਦੀ ਹੈ ਨਾ, ਲਾਈਕ ਅਤੇ ਕਮੈਂਟ ਤਾਂ ਤੁਸੀਂ ਕਰਦੇ ਹਾਂ, ਅਤੇ ਚੈਨਲ ਸਬਸਕ੍ਰਾਈਬ ਕਰ ਲਓ ਜਿਹੜੇ ਬੰਦੇ ਬਾਈ ਵੀਡੀਓ ਦੇਖ ਕੇ ਚਲੇ ਜਾਂਦੇ ਹੈ ਨਾ, ਤਾਂ ਕਿ ਯਾਰ ਆਪਣੇ ਹੋਰ ਸਬਸਕ੍ਰਾਈਬਰ ਵੱਧ ਸਕਣ, ਅਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਅਤੇ ਆਪਦੇ ਆੜੀਆਂ 'ਤੇ ਸਬਸਕ੍ਰਾਈਬ ਕਰਾ ਲਓ, ਤਾਂ ਕਿ ਆਪਣੀ ਯੂਟਿਊਬ ਫੈਮਿਲੀ ਹੋਰ ਵੱਡੀ ਹੋ ਸਕੇ, ਅਤੇ ਕਨੇਡਾ ਦੀ ਸਾਰੀ ਨੌਲੇਜ ਬਾਈ ਤੁਹਾਨੂੰ ਆਊਟ ਆਫ ਕਨੇਡਾ ਜਿਹੜੇ ਬੰਦੇ ਬੈਠੇ ਹੈ ਨਾ, ਸਾਰਾ ਕੁਛ ਹੀ ਆਪਾਂ ਦਿਖਾ ਦੇਣਾ, ਟਰੈਕਿੰਗ ਦੇ ਬਾਰੇ ਵੀ ਲਾ ਲਓ, ਹੋਰ ਚੀਜ਼ਾਂ ਬਾਰੇ ਵੀ ਲਾ ਲਓ, ਇਕੱਲੀ ਇਕੱਲੀ ਚੀਜ਼ ਤੁਹਾਨੂੰ ਦਿਖਾ ਦੇਣੀ ਆ, ਅਤੇ ਬਣੇ ਰਹੋ ਵੀਡੀਓ 'ਤੇ, ਅਤੇ ਜੇ ਵਧੀਆ ਲੱਗ ਜਾਵੇ ਵੀਡੀਓ ਕਮੈਂਟ ਜ਼ਰੂਰ ਕਰਕੇ ਜਾਓ। ਅਤੇ ਮੀਂਹ ਜਿਹਾ ਪਈ ਜਾਂਦਾ ਹਲਕਾ ਫੁਲਕਾ ਯਾਰ, ਦੇਖਦੇ ਹਾਂ ਸਨੋ ਸਨਾਹ ਦਾ ਤਾਂ ਕੰਮ ਮੈਨੂੰ ਲੱਗਦਾ ਬੰਦ ਹੀ ਆ ਹੁਣ, ਅਤੇ ਮੌਸਮ ਜਿਹਾ ਨਾ ਵਧੀਆ ਹੋ ਚੱਲਿਆ ਹੁਣ। ਦੇਖੋ ਬਈ ਜੇ ਸੀ ਵੀ ਨਾ ਘਾਹ ਵੀ ਵੱਢਿਆ ਜਾਂਦਾ, ਮੂਹਰੇ ਨਾ ਇਹਦੇ ਆਰਾ ਫਿੱਟ ਕੀਤਾ ਵਾ,
ਐਨ ਪੂਰੀ ਗੱਲਬਾਤ ਬਣਾਈ ਜਾਂਦਾ ਆਹ ਉਹ ਵੱਢੀ ਜਾਂਦਾ ਨਾ ਕੁਰਚ ਮੁਰਚ ਕਰੀ ਜਾਂਦਾ ਲਓ ਵੀ ਮਿੱਤਰੋ ਕਰੋ ਲੋਕੇਸ਼ਨ ਚੈੱਕ ਯਾਰ ਆਪਣਾ ਜਿਹੜਾ ਰਾਹ ਹੈਗਾ ਨਾ ਸਾਰਾ ਆਏ ਨਾਲ ਨਾਲ ਜੇ ਪਹਾੜਾਂ ਦੇ ਵਿੱਚ ਹੀ ਨਿਕਲ ਨਿਕਲ ਕੇ ਉਹ ਥੋੜ੍ਹਾ ਜਿਹਾ ਜਿਹੜਾ ਗੈਪ ਜਿਹਦਾ ਨਾਲ ਦੀ ਨਾਲ ਬਈ ਲੇਕ ਦੇ ਨਾਲ ਦੀ ਨਾਲ ਚੱਲਦਾ ਆਹ ਜਿੰਨਾ ਸਾਰੀ ਆਹ ਪਾਣੀ ਜਾਂਦਾ ਨਾ ਲੇਕ ਆ ਵੱਡੀ ਸਾਰੀ ਇਹ ਸਾਰਾ ਮੂਹਰੇ ਜਾ ਕੇ ਸਮੁੰਦਰ ਦੇ ਵਿੱਚ ਮਿਲਦਾ ਜਿਹੜੇ ਆਪਾਂ ਸ਼ਹਿਰ ਦੇ ਵਿੱਚੋਂ ਆਏ ਸੀ ਤੁਹਾਨੂੰ ਦੱਸਿਆ ਸੀ ਨਾ ਸਮੁੰਦਰ ਆ ਉੱਥੇ ਅਤੇ ਇਹ ਸਾਰਾ ਉੱਥੋਂ ਜਾ ਕੇ ਮਿਲਦਾ ਇਹ ਪਾਣੀ ਦੇਖਣ ਨੂੰ ਹੌਲੀ ਲੱਗਦਾ ਪਰ ਯਾਰ ਇਹਦੀ ਪਾਣੀ ਦੀ ਸਪੀਡ ਬਹੁਤ ਹੁੰਦੀ ਬਹੁਤ ਤੇਜ਼ ਜਾਂਦਾ ਹੁੰਦਾ ਪਾਣੀ ਅਤੇ ਉਹ ਜਿੰਨੀ ਵੀ ਇੱਕ ਪਾਸੇ ਲੇਕ ਆ ਅਤੇ ਇੱਕ ਪਾਸੇ ਪਹਾੜ ਆ ਇਹ ਸਾਰੇ ਹੀ ਰੋਡ ਇੱਦਾਂ ਬਣਿਆ ਵਾ ਹੌਲੀ ਹੌਲੀ ਉਹ ਸਾਹਮਣੇ ਝਰਨਾ ਬੜਾ ਸੋਹਣਾ ਯਾਰ ਡਿੱਗੀ ਜਾਂਦਾ ਆਹਦੇ ਇਹ ਆਹਦੇ ਪਾਣੀ ਡਿੱਗੀ ਜਾਂਦਾ ਅਤੇ ਆਪਾਂ ਨਾਲ ਨਾਲ ਨਾ ਇੱਕ ਪਾਸੇ ਚੱਲਦੀ ਆ ਟ੍ਰੇਨ ਇੱਧਰਲੇ ਪਾਸੇ ਮੈਂ ਤੁਹਾਨੂੰ ਦਿਖਾਉਣਾ ਜਿਹੜਾ ਵੀਡੀਓ ਦੇ ਵਿੱਚ ਦਿਖਾਇਆ ਸੀਗਾ ਕਿ ਇੱਧਰਲੇ ਪਾਸੇ ਪੋਰਟ ਆ ਚਾਈਨਾ ਵਾਲਾ ਬਾਰਡਰ ਆ ਅਤੇ ਨਾਲ ਨਾਲ ਜਿਹੜੀ ਹੈਗੀ ਟ੍ਰੇਨ ਦੀ ਲਾਈਨ ਚੱਲਦੀ ਆ ਉਹ ਸਾਹਮਣੇ ਦੇਖੋ ਟ੍ਰੇਨ ਦੀ ਲਾਈਨ ਚੱਲਦੀ ਉੱਧਰਲੇ ਪਾਸੇ ਅਤੇ ਇੱਕ ਪਾਸੇ ਬਈ ਹੈਗਾ ਆਪਣਾ ਲੇਕ ਦੇ ਵਿਚਾਲੇ ਸੜਕ ਆ ਬੜਾ ਸੋਹਣਾ ਯਾਰ ਵਿਊ ਇੱਥੇ ਅੱਧਾ ਪੌਣਾ ਘੰਟਾ ਇੱਦਾਂ ਹੀ ਬਾੜ ਚੱਲਦੀ ਆ ਅਤੇ ਜਿਵੇਂ ਜਿਵੇਂ ਹੁਣ ਸਨੋਹ ਪਿਘਲੀ ਜਾਣੀ ਆ ਉਵੇਂ ਉਵੇਂ ਬਈ ਇਹਨੇ ਫੁੱਲ ਹੋ ਜਾਣਾ ਜਮਾਂ ਐਨ ਚੋਟੀ ਦਾ ਪੂਰਾ ਭਰ ਜਾਣਾ ਉਹਨੇ ਇਹਨੇ ਦੇਖਿਆ ਬਈ ਜਿਹੜੇ ਤੁਰੇ ਜਾਂਦੇ ਇਹ ਹੋਮਲੈਸ ਸੀਗੇ ਆ ਦੇਖ ਲਓ ਸਟੋਰ ਦੇ ਵਿੱਚੋਂ ਰੇਹੜੀ ਜਿਹੀ ਲੈ ਕੇ ਬਸ ਐਂ ਭਰ ਕੇ ਕੱਪੜੇ ਤੁਰੇ ਫਿਰਦੇ ਆ ਇਹ ਹੋਮਲੈਸ ਆ ਹਨਾ ਇਹ ਵਾਲੇ ਅਤੇ ਬਾ ਡਰੱਗ ਡਰੁੱਗ ਲਈ ਜਾਂਦੇ ਆ ਇੱਦਾਂ ਹੀ ਹਨਾ ਇਹਨਾਂ ਦਾ ਸਿਸਟਮ ਜਿਹਾ ਚੱਲੀ ਜਾਂਦਾ ਇਹ ਚੈੱਕ ਕੀਤਾ ਬਈ ਟਰੱਕ ਅਤੇ ਟ੍ਰੇਲਰ ਮੈਂ ਕਹਿੰਦਾ 30 ਕੁ ਫੁੱਟਾ ਹੋਊ ਜਾਂ 35 ਕੁ ਫੁੱਟਾ ਬਸ ਐਡਾ ਚੱਲਦਾ ਅਤੇ ਆਪਾਂ ਨੂੰ ਕੰਪਨੀ ਫਿਰ ਐਡਾ ਵੱਡਾ ਦੇ ਕੇ ਭੇਜਦੀ ਆ ਐਂ ਫਿਰ ਚੱਲੀ ਜਾਂਦਾ ਵੈਸੇ ਟ੍ਰੇਲਰ ਐਡਾ ਹੀ ਹੋਣਾ ਚਾਹੀਦਾ ਸਿਟੀ ਦੇ ਵਿੱਚ ਡਿਲੀਵਰੀਆਂ ਕਰਨ ਵਾਸਤੇ ਪਰ ਆਪਣੇ ਕੋਲ ਲੰਮਾ ਹੁੰਦਾ ਨਾ ਫਿਰ ਕੰਮ ਚਲਾਉਣਾ ਪੈਂਦਾ ਅਤੇ ਲਓ ਮਿੱਤਰੋ ਜੀ ਆਪਾਂ ਖਿੱਚਦੇ ਹਾਂ ਬਾਈ ਜੀ ਬ੍ਰੇਕਾਂ ਅਤੇ ਸ਼ਹਿਰ ਹੈਗਾ ਪ੍ਰਿੰਸ ਜੋਰਜ ਤੜਕੋ ਚੱਕਣਾ ਇੱਥੋਂ ਲੋਡ ਅਤੇ ਧੰਨਵਾਦ ਕਰਦੇ ਮੇਰੇ ਬਾਈ ਦਾ ਬਾਈ ਜਸਪਾਲ ਫਰੋਮ ਟੈਰਸ ਉਹ ਬਾਈ ਨੇ ਧੱਕੇ ਨੇ ਯਾਰ ਰੋਟੀਆਂ ਲੈ ਦੀਆਂ ਅਤੇ ਬਾਈ ਕਹਿੰਦਾ ਯਾਰ ਤੂੰ ਖਾਈ ਰੋਟੀਆਂ
ਤੇ ਬਾਈ ਨੇ ਇੱਕ ਲੈਤਾ ਆਹ ਪਤਾ ਨਹੀਂ ਪਨੀਰ ਦੀ ਸਬਜ਼ੀ ਸੀਗੀ ਅਤੇ ਇੱਕ ਬਾਈ ਜੀ ਹੈਗਾ ਕੋਫਤੇ। ਰੋਟੀ ਮੇਰੇ ਕੋਲ ਸੀਗੀ, ਬਾਈ ਕਹਿੰਦਾ ਯਾਰ ਤੈਨੂੰ ਮੈਂ ਲੈ ਕੇ ਦੇਣੀ ਆ। ਬਾਈ ਪਿਆਰੀ ਧੰਨਵਾਦ ਬਾਈ ਜਸਪਾਲ ਫਰੋਮ ਟੈਰਸ। ਅਤੇ ਰੋਟੀ ਗਰਮ ਕਰਨ ਲੱਗਿਆ ਬਾਈ, ਰੋਟੀ ਗਰਮ ਕਰਕੇ ਅਤੇ ਮੁੜ ਕੇ ਕੱਲ੍ਹ ਨੂੰ ਬਾਈ ਤੜਕੇ ਚੱਕਣਾ ਆਪਾਂ 6 ਵਜੇ ਲੋੜ। ਅਤੇ ਬਸ ਰਾਤ ਨੂੰ ਆ ਕੇ ਰੁਕੇ ਸੀ, ਹਨੇਰਾ ਹੋ ਗਿਆ ਅਤੇ ਹੁਣ ਆਪਾਂ ਸੌਵਾਂਗੇ। ਅਤੇ ਉਦੋਂ ਬਾਅਦ ਬਾਈ ਤੜਕੇ 6 ਵਜੇ ਚੱਕਣਾ ਹੈਗਾ ਲੋੜ। ਲੋੜ ਆਪਣਾ ਉਹੀ ਹੁੰਦਾ ਬਾਈ ਜਿਹੜਾ ਆਪਣਾ ਲੰਬਰ ਚੱਕਿਆ ਸੀ ਨਾ ਪਿਛਲੀ ਵਾਰ, ਉਹੀ ਲੰਬਰ ਚੱਕਣਾ ਤੜਕੇ ਆਪਾਂ ਲੰਬਰ ਚੱਕ ਕੇ ਅਤੇ ਵਾਪਸ ਆਪਾਂ ਜਾਣਾ ਹੈਗਾ ਸਰੀ। ਅਤੇ ਕੱਲ੍ਹ ਨੂੰ ਫਿਰ ਤੁਹਾਨੂੰ ਮਿਲਦੇ ਹਾਂ ਉੱਥੇ ਲੋਕੇਸ਼ਨ 'ਤੇ ਜਿੱਥੋਂ ਆਪਾਂ ਲੋੜ ਚੱਕਣਾ। ਅਤੇ ਰੋਟੀ ਖਾ ਲਈਏ ਬਾਈ ਜੀ ਆਪਾਂ। ਲਓ ਵੀ ਮਿੱਤਰੋ, ਲੋਕੇਸ਼ਨ 'ਤੇ ਆਪਾਂ ਪਹੁੰਚਣ ਵਾਲੇ ਹਾਂ। ਅਤੇ ਇੰਡੀਆ ਉਬੇਰ ਧੁੰਦ ਅੱਜ ਇੱਥੇ ਵੀ ਬਹੁਤ ਪਈ ਆ, ਦੇਖੋ ਕਿੰਨੀ ਧੁੰਦ ਪਈ ਵੀ ਆ। ਅਤੇ ਮੈਨੂੰ ਆਏ ਲੱਗਦਾ ਵੀ ਕਿਤੇ ਮਹਿਲ ਦਾ ਗੇਟ ਹੀ ਨਾ ਮੈਂ ਗਾਂਹ ਟੱਪ ਜਾ ਧੁੰਦ ਦੇ ਵਿੱਚ, ਕਿਉਂਕਿ ਇੱਕ ਹਨੇਰਾ ਏ ਅਤੇ ਇੱਕ ਧੁੰਦ ਪਈ ਵੀ ਆ, ਲੱਗਦਾ ਤਾਂ ਗਾਂਹ ਨਹੀਂ ਆ। ਬਾਕੀ ਬਾਈ ਉੱਥੇ ਆਪਾਂ ਅੱਗੇ ਵੀ ਤੁਹਾਨੂੰ ਵੀਡੀਓ ਦੇ ਵਿੱਚ ਕਵਰ ਕੀਤਾ, ਦਿਖਾਉਣ ਵਾਸਤੇ ਕੋਈ ਜ਼ਿਆਦਾ ਨਹੀਂ ਹੈਗਾ। ਅਤੇ ਕਿਉਂਕਿ ਇਹ ਮਿੱਲ ਉਹੀ ਹੈ ਜਿੱਥੋਂ ਆਪਾਂ ਲੱਕੜ ਚੱਕਦੇ ਹੁੰਦੇ ਹਾਂ। ਕਿੱਥੇ ਮਿੱਲ ਦਾ ਗੇਟ ਆ ਤਾਂ ਨਹੀਂ ਹੈਗਾ, ਆਹੀ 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 ਧੁੰਦ ਚ ਆਹੀ ਪੰਗਾ ਰਿਹਾ, ਦੇਖਦਾ ਨਹੀਂ ਮੂਹਰੇ। ਦੇਖਦੇ ਹਾਂ ਕੋਈ ਟਰੱਕ ਮੂਹਰੇ ਲੱਗਿਆ ਕਿ ਨਹੀਂ ਲੱਗਿਆ ਹੈਗਾ। ਇਹ ਉਹੀ ਮਹਿਲ ਆ ਬਈ ਜਿੱਥੋਂ ਆਪਾਂ ਆਪਣੀ ਗੱਲ ਕੱਟੀਗੀ, ਜਿੱਥੋਂ ਆਪਾਂ ਲੱਕੜ ਨਹੀਂ ਚੱਕਦੇ ਹੁੰਦੇ, ਅਤੇ ਜਿੱਥੇ ਆਪਾਂ ਹੈਲਮਟ ਹੁਲਮਟ ਲੈਣਾ ਪੈਂਦਾ, ਐਨਕਾਂ ਉਣਕਾਂ ਲਾਉਣੀਆਂ ਪੈਂਦੀਆਂ, ਇਹ ਉਹ ਵਾਲੀ ਮਹਿਲ ਹੀ ਆ। ਅਤੇ ਆਪਾਂ ਆਉਂਦੇ ਹਾਂ, ਦੇਖਦੇ ਹਾਂ ਕੋਈ ਦਫ਼ਤਰ ਦੇ ਵਿੱਚ, ਸਭ ਤੋਂ ਪਹਿਲਾਂ ਜਿੱਦਾਂ ਆਪਾਂ ਕਹਿੰਦੇ ਹਾਂ ਦਫ਼ਤਰ 'ਚ ਜਾਣਾ ਪੈਂਦਾ, ਸ਼ਿਪਿੰਗ ਐਂਡ ਰਿਸੀਵਿੰਗ ਵਾਲੇ ਦਫ਼ਤਰ 'ਚ। ਉੱਥੇ ਜਾ ਕੇ ਆਪਾਂ ਨੂੰ ਸਾਰਾ ਪੇਪਰ ਵਰਕ ਮਿਲਣਾ, ਅਤੇ ਪੇਪਰ ਵਰਕ ਲੈ ਕੇ ਅਤੇ ਮੁੜ ਕੇ ਆਪਾਂ ਆ ਜਾਣਾ। ਅਤੇ ਜਿੱਦਾਂ ਦੇਖੋ ਸਾਹਮਣੇ ਲਿਖਿਆ ਹੋਇਆ ਨਾ ਪੀ ਪੀ ਰਿਕਾਰਡ ਲਿਖਿਆ ਨਾ ਸਟੋਪ, ਪੀ ਪੀ ਹੁੰਦਾ ਦੇਖੋ ਬਈ ਐਨਕਾਂ ਆ ਗਈਆਂ, ਹੈਲਮਟ ਆ ਗਿਆ, ਜਿਹੜੀ ਉਹ ਚਮਕਣੀ ਜੀ ਆਪਣੀ ਬੈਸਟ ਹੁੰਦੀ ਆ ਬਈ, ਇੱਕ ਉਹ ਬੈਸਟ ਆ ਜਾਂਦੀ ਹੈ, ਠੀਕ ਆ। ਅਤੇ ਸਟੀਲ ਟੋ ਹੋ ਗਏ, ਇਹ 4 ਚੀਜ਼ਾਂ ਤੁਹਾਡੇ ਕੋਲ ਹੋਣੀਆਂ ਚਾਹੀਦੀਆਂ, ਫਿਰ ਤੁਸੀਂ ਜਾ ਸਕਦੇ ਅੰਦਰ। ਅੱਡੋ ਅੱਡ ਕੰਪਨੀਆਂ ਦੀ ਅੱਡੋ ਅੱਡ ਪੋਲਿਸੀ ਆ। ਅਤੇ ਆਪਾਂ ਇੱਥੇ ਰੁਕ ਗਏ ਅਤੇ ਅੰਦਰੋਂ ਗਿਰਾ ਪੇਪਰ ਵਰਕ ਲੈ ਆਈਏ, ਮੁੜ ਕੇ ਆਪਾਂ ਉਹ ਅੰਦਰ ਮਿੱਲ ਦੇ ਵਿੱਚੋਂ ਗਾਂਹ ਤੋਂ ਜਾ ਕੇ ਚੱਕਣਾ ਸਮਾਨ, ਅਤੇ ਪਾ ਲਈਏ ਬਈ ਹੈਲਮਟ ਹੁਲਮਟ, ਕਰਦੇ ਹਾਂ ਫਿਰ ਗੱਲਬਾਤ ਅੱਗੇ। ਲਓ ਵੀ ਮਿੱਤਰੋ, ਪੇਪਰ ਵਰਕ ਆਪਾਂ ਲਿਆਂਦਾ ਅਤੇ ਇਹ ਬਾਈ ਆਫਿਸ ਹੈਗਾ। ਤਾਂ ਪਹਿਲਾਂ ਪ੍ਰੋਸੀਜਰ ਕੀ ਹੁੰਦਾ, ਆਪਾਂ ਸ਼ਿਪਿੰਗ ਆਫਿਸ ਦੇ ਵਿੱਚ ਜਾ ਕੇ ਨਾ ਕੰਟੈਕਟ ਕਰਨਾ ਹੁੰਦਾ ਵੀ ਮੇਰੇ ਕੋਲ, ਆਪਣੇ ਕੋਲ ਡਿਸਪੈਚ ਆਈ ਵੀ ਹੁੰਦੀ ਆ ਵੀ ਆਹ ਲੋਡ ਨੰਬਰ ਹੈਗਾ ਭਾਈ, ਮੈਨੂੰ ਲੋਡ ਦੱਸੋ ਹੈ ਨਾ ਜਾਂ ਡਾਕੂਮੈਂਟ ਦਿਓ, ਅਤੇ ਮੁੜ ਕੇ ਇਹ ਇੱਥੇ ਹੀ ਪੇਪਰ ਵਰਕ ਦੇ ਦਿੰਦੇ ਆ। ਹੁਣ ਆਪਾਂ ਗਾਂਹ ਮਿੱਲ 'ਤੇ ਅੰਦਰ ਜਾਣਾ ਬਾਈ, ਅਤੇ ਉੱਥੇ ਆ ਗਿਆ ਪੇਪਰ, ਆਪਾਂ ਉਹਨੂੰ ਦੇ ਦੇਣੇ ਆ, ਉਹਨੇ ਦੇਖ ਕੇ ਲੋਡ ਕਰ ਦੇਣਾ। ਜਿਹੜੇ ਬਾਈ ਆਪਣੇ ਨਾਲ ਪੁਰਾਣੇ ਟਾਈਮ ਤੋਂ ਬਣੇ ਆ ਉਹਨਾਂ ਲਈ ਤਾਂ ਇਹ ਚਲੋ ਨਵੀਂ ਚੀਜ਼ ਨਹੀਂ ਹੈਗੀ, ਅਤੇ ਕਿਉਂਕਿ ਇਹ ਮੈਂ ਇੱਥੇ ਮੈਂ 2 ਵਾਰੀ ਲੋਡ ਚੱਕ ਲਿਆ, ਅੱਜ 3ਵੀਂ ਵਾਰ ਫਿਰ ਚੱਕਣਾ ਆ। ਅਤੇ ਜਿਹੜੇ ਬੰਦੇ ਬਾਈ ਹੈਗੇ ਆ ਨਵੇਂ ਉਹਨਾਂ ਨੂੰ ਦਿਖਾ ਦਿੰਦੇ ਆ। ਅਤੇ ਇਹ ਲੱਕੜ ਵਾਲੀ ਮਹਿਲ ਆ ਬਈ, ਕਿਉਂਕਿ BC ਵਿੱਚ ਦਰਖਤਖਾਨਾ ਬਹੁਤ ਆ ਜੰਗਲ ਕਰਕੇ ਨਾ, ਇੱਥੋਂ ਫਿਰ ਕਿਉਂਕਿ ਘਰਾਂ ਘੁਰਾਂ ਵਿੱਚ ਜਿਹੜਾ ਲੱਕੜੀ ਵਰਤੀ ਜਾਂਦੀ ਹੈ, ਮਹਿਲ ਆ ਫਿਰ ਇੱਥੇ ਜਿੱਦਾਂ ਦੇ ਹੈ ਨਾ ਫੱਟੇ ਫੁੱਟੇ ਚਾਹੀਦੇ ਆ, ਲੱਕੜ ਚਾਹੀਦੀ ਆ ਘਰਾਂ ਵਾਸਤੇ, ਉੱਦਾਂ ਦੀ ਸ਼ੇਪ ਬਣਾਉਂਦੇ ਆ। ਅਤੇ ਬਾਕੀ ਜਿਹੜੇ ਨਵੇਂ ਬੰਦੇ ਆ ਉਹਨਾਂ ਨੂੰ ਦਿਖਾ ਦਿੰਦੇ ਆ, ਪੁਰਾਣਿਆਂ ਬੰਦਿਆਂ ਵਾਸਤੇ ਤਾਂ ਕੋਈ ਨਵੀਂ ਚੀਜ਼ ਨਹੀਂ। ਆਹ ਦੇਖੋ ਕਿੱਡੀ ਵੱਡੀ ਫੋਰਕਲਿਫਟ ਜਾਂਦੀ ਆ, ਭਾਰੀ ਭਾਰੇ ਜਿਹੜੇ ਲੋਡ ਕਰਦੇ ਨਾ ਇਹਦੇ ਨਾਲ ਹੀ ਕਰਦੇ ਆ। ਲਾਈਟਾਂ ਮਾਰੀਆਂ, ਤੁਰ ਕੇ ਆਉਂਦਾ ਸੀ ਨਾ ਰੂਲ ਆ ਬਈ ਮਿੱਲ ਦੇ ਵਿੱਚ, ਜਿੱਦਾਂ ਬਾਈ ਨੇ ਉਹਨੇ ਪਾਰ ਕਰਨਾ ਸੀ ਨਾ ਮੈਂ ਲਾਈਟਾਂ ਮਾਰੀਆਂ, ਬਾਈ ਨੇ ਰਿਸਪੈਕਟ ਦਿੱਤੀ, ਕਹਿੰਦਾ ਬਾਈ ਤੂੰ ਆ ਜਾ ਕੋਈ ਚੱਕਰ ਨਹੀਂ ਹੈਗਾ, ਅਸੀਂ ਤਾਂ ਲੰਘ ਜਾਂਗੇ। ਉਹ ਆਪਣੇ ਮੂਹਰੇ ਮੂਹਰੇ ਜਾਂਦਾ, ਆਪਾਂ ਯਾਰ ਕਿੱਧਰ ਜਾਣਾ ਸੀ, ਗਲਤ ਵੜ ਗਏ ਆਪਾਂ, ਇੱਧਰ ਜਾਣਾ ਸੀ ਯਾਰ, ਐਂ ਪਤਾ ਨਹੀਂ ਲੱਗਦਾ ਯਾਰ ਮਿੱਲ ਵੱਡੀ ਵਾਲੀ ਆ, ਆਪਾਂ ਇੱਧਰਲੇ ਪਾਸੇ ਜਾਣਾ ਸੀ, ਗਲਤੀ ਨਾਲ ਆਪਾਂ ਪਰਲੇ ਪਾਸੇ ਚਲੇ ਜਾਈਏ, ਕਿਉਂਕਿ ਜਿਹੜੀਆਂ ਡੋਕਾਂ ਹੈਗੀਆਂ ਨਾ ਉਹ ਇੱਧਰਲੇ ਪਾਸੇ, ਇੱਕ ਅੱਜ ਹੈ ਤਾਂ ਹੁੰਦਾ ਯਾਰ ਦੀਨਾ ਕੁਛ ਨਹੀਂ ਕੱਖ ਨਹੀਂ ਮੂਹਰੇ, ਉਹ ਨਹੀਂ ਸਾਹਮਣੇ ਫਿਰਦੀ ਫੋਰਕ ਲੈਫਟ, ਉੱਥੇ ਡੌਕਾ ਇਹਨਾਂ ਦੀਆਂ ਵੀ, ਉੱਥੇ ਆਪਾਂ ਜਾਣਾ ਹੈ। ਅਤੇ ਆਹ ਜਿਹੜਾ ਵੀ ਲਪੇਟਿਆ ਪਿਆ ਨਾ ਪੇਪਰ ਦੇ ਵਿੱਚ, ਇਹਦੇ ਵਿੱਚ ਸਾਰੀ ਲੱਕੜ ਆ,
ਫੱਟੀਆਂ ਬਣਾ ਕੇ ਨਾ 2 ਇੰਚ ਮੋਟੀ 4 ਇੰਚ ਚੌੜੀ ਠੀਕ ਆ ਇੰਨੀ ਮੋਟੀ ਲੱਕੜ ਹੁੰਦੀ ਹੈ ਕਈ ਮੋਟੇ ਫੱਟੇ ਵੀ ਹੁੰਦੇ ਘਰਾਂ ਵਿੱਚ ਜ਼ਿਆਦਾਤਰ ਮੋਸਟਲੀ ਜਿਹੜੀ ਵਰਤੀ ਜਾਂਦੀ ਨਾ 2 ਇੰਚ ਮੋਟੀ ਅਤੇ 4 ਇੰਚ ਚੌੜੀ 2x4 ਕਹਿੰਦੇ 2x4 2 ਇੰਚ ਮੋਟੀ ਅਤੇ 4 ਇੰਚ ਚੌੜੀ 2x6 ਵੀ ਕਹਿ ਦਿੰਦੇ ਆ ਜ਼ਿਆਦਾਤਰ 2 ਇੰਚ ਤੋਂ ਜ਼ਿਆਦਾ ਮੋਟੀ ਨਹੀਂ ਹੁੰਦੀ ਚੌੜੀ ਵੱਧ ਹੁੰਦੀ ਹੈ ਜਿੱਦਾਂ 2x4 ਕਹਿ ਦਿੰਦੇ ਆ 2x6 ਕਹਿ ਦਿੰਦੇ ਆ 2x8 ਕਹਿ ਦਿੰਦੇ ਆ 2x10 ਕਹਿ ਦਿੰਦੇ ਆ ਵੀ ਮੋਟੀ 2 ਇੰਚ ਹੀ ਹੁੰਦੀ ਆ ਚੜਾਈ ਉਹਦੀ ਵੱਧਦੀ ਜਾਂਦੀ ਜਿਵੇਂ ਜਿਵੇਂ ਘਰਾਂ ਦੇ ਵਿੱਚ ਵਰਤੀ ਜਾਂਦੇ ਆ ਇਹ ਜਿਹੜਾ ਆਪਾਂ ਚੱਕ ਕੇ ਲੈ ਕੇ ਆਉਂਦੇ ਹੁੰਦੇ ਇਹ ਜ਼ਿਆਦਾਤਰ ਲਗਭਗ ਜਿਹੜੀ ਹੁੰਦੀ ਨਾ ਇਹ ਹੁੰਦੀ ਆ 2x4 ਹੀ ਲੈ ਕੇ ਆਉਂਦੇ ਆਪਾਂ ਲਓ ਵੀ ਮਿੱਤਰੋ ਨਵੇਂ ਬੰਦਿਆਂ ਵਾਸਤੇ ਇੱਦਾਂ ਦਾ ਬਈ ਲੋਡ ਆ ਇਹ ਬੈਲਟ ਯਾਰ ਪੈ ਜੂਗੀ ਕਿ ਨਹੀਂ ਪੈਂਦੀ ਬੈਲਟ ਪੈ ਜੂਗੀ ਬੈਲਟ ਪਾ ਦਈਏ ਇੱਦਾਂ ਦੀਆਂ ਬਾਈ ਲੱਕੜਾਂ ਰੱਖੀਆਂ ਆਪਣੇ ਟਰੱਕ ਦੇ ਵਿੱਚ ਚੌੜੀਆਂ ਕਰਕੇ ਜਿਹੜਾ ਬਾਈ ਲਈ ਜਾਂਦਾ ਏ ਫੋਰਕਲਿਫਟ ਤੇ ਅਤੇ ਲੋਡ ਮਿੱਤਰੋ ਆਪਣਾ ਚੱਕਿਆ ਗਿਆ ਏ ਅਤੇ ਦਿਨ ਵੀ ਯਾਰ ਚੜ੍ਹਨ ਲੱਗ ਗਿਆ ਹਲਕਾ ਫੁਲਕਾ ਜਿਹਾ ਚਿੱਟਾ ਹੋ ਗਿਆ ਏ ਅਤੇ ਹੁਣ ਆਪਾਂ ਬਈ ਅੱਜ ਜਾ ਵੜਨਾ ਸਿੱਧਾ ਸਰੀ ਅਤੇ ਜੇ ਕੰਪਨੀ ਨੇ ਆਪਾਂ ਨੂੰ ਇਹ ਲੋਡ ਲਾਉਣ ਨੂੰ ਕਿਹਾ ਅਤੇ ਕੱਲ੍ਹ ਨੂੰ ਫਿਰ ਆਪਾਂ ਲਾਵਾਂਗੇ ਲੋਡ ਅਤੇ ਨਹੀਂ ਫਿਰ ਆਪਣੀ 2 ਦਿਨਾਂ ਦੀ ਰੈਸਟ ਫੇਰ ਹੈਗੀ ਆ ਅਤੇ ਫਿਰ ਚੱਲਾਂਗੇ ਆਪਾਂ ਫਿਰ ਮੰਡੇ ਨੂੰ ਟੈਰ ਟੂਰ ਆਪਾਂ ਚੈੱਕ ਕਰ ਲਏ ਓਕੇ ਆ ਓਵਰਵੇਟ ਨੇ ਲੋਡ ਭਾਰਾ ਏ ਲੱਕੜ ਦਾ ਕਰਕੇ ਅਤੇ ਓਵਰਵੇਟ ਨਹੀਂ ਹੈਗਾ ਅਤੇ ਬਾਕੀ ਬਾਈ ਜੀ ਇੱਦਾਂ ਦੀਆਂ ਲੱਕੜਾਂ ਹੁੰਦੀਆਂ ਇਹਦੇ ਵਿੱਚ ਤੁਹਾਨੂੰ ਮੈਂ ਟੂਲੇ ਕਰਕੇ ਵੀ ਦਿਖਾ ਦਿੰਦਾ ਮਿੱਲ ਵਾਲੇ ਨਾ ਮੇਰੇ ਗਲ ਪੈ ਜਾਣ ਗੋਰੇ ਪੈਂਦੇ ਬਹੁਤਾ ਲਿਖਿਆ ਨਾ ਦੇਖੋ 2x4 2 ਇੰਚ ਮੋਟੀ 4 ਇੰਚ ਚੌੜੀ ਅਤੇ 84 ਇੰਚ ਲੰਮੀ ਫੱਟੀ ਇਹ ਇੱਦਾਂ ਦਾ ਲੋਡ ਆਪਾਂ ਲੈ ਕੇ ਚੱਲਿਆ ਬਾਈ ਗੁੱਡ ਟੂ ਗੋ ਆ ਬਾਈ ਜੀ ਅਤੇ ਚੱਲਦੇ ਆ ਬਾਈ ਜੀ ਲਓ ਵੀ ਮਿੱਤਰੋ ਮਿੱਲ 'ਚੋਂ ਆ ਗਏ ਆਪਾਂ ਬਾਹਰ ਅਤੇ ਹੁਣ ਆਪਾਂ ਹੁਲਗੇ 'ਚੋਂ ਆ ਜਾਈਏ ਬਾਹਰ ਅਤੇ ਪੱਗ ਪੁੱਗ ਬਾਈ ਲਈਏ ਬੰਨ ਅਤੇ ਕਿਉਂਕਿ ਮਿੱਲ ਦੀ ਪੋਲਸੀ ਆ ਬਾਈ ਹੈਲਮਟ ਲੈਣਾ ਪੈਂਦਾ ਐਨਕਾਂ ਵੀ ਸੇਫਟੀ ਗਲਾਸਿਸ ਹੁੰਦੀਆਂ ਇਹਨੂੰ ਸੇਫਟੀ ਗਲਾਸਿਸ ਕਹਿ ਦਿੰਦੇ ਆ ਇੱਦਾਂ ਕਰਕੇ ਲੈਣੀਆਂ ਪੈਂਦੀਆਂ ਵੀ ਤੁਹਾਡੇ ਅੱਖ ਮੂੰਹ 'ਚ ਨਾ ਕੁਛ ਵੱਜੇ ਅਤੇ ਇੱਕ ਸਟੀਲ ਟੋ ਬੈਸਟ ਇਹ ਜ਼ਰੂਰੀ ਇੱਦੂ ਬਿਨਾਂ ਲੋਡ ਨਹੀਂ ਚੱਕ ਦਿੰਦੇ ਕੇਰਾਂ ਮੇਰੇ ਕੋਲ ਐਨਕਾਂ ਨਹੀਂ ਸੀਗੀਆਂ ਮੈਨੂੰ ਲੋਡ ਨਹੀਂ ਚੱਕਣ ਦਿੱਤਾ ਇਹਨਾਂ ਨੇ ਫਿਰ ਮੈਨੂੰ ਐਨਕਾਂ ਲਿਆਉਣੀਆਂ ਪਈਆਂ ਪੋਲਸੀ ਆ ਬਈ ਗੋਰਿਆਂ ਦੀ ਤਾਂ ਕਰਕੇ ਅਤੇ ਚਲੋ ਬਾਈ ਜੀ ਚੱਲਦੇ ਹਾਂ ਆਪਾਂ ਅੱਗੇ ਬਾਈ ਨੇ ਸਿਰਾ ਕਰਾ ਰੱਖਿਆ ਲਾਈਟਾਂ ਦਾ ਧੌਂਦੇ 'ਚ ਖੜ੍ਹਾ ਵੀ ਐਨ ਚਮਕਦਾ ਦੂਰੋਂ ਨਾ ਵੀ ਪਤਾ ਲੱਗਦਾ ਵੀ ਟਰੱਕ ਖੜ੍ਹਾ ਇੰਨੀਆਂ ਲਾਈਟਾਂ ਲੂਟਾਂ ਰਾ ਸੋਹਣੀਆਂ ਲਾਈਆਂ ਪੀਟਰ ਬੈਲਟ ਟਰੱਕ ਆ ਬਾਈ ਦੇਖੋ ਪੈਂਦੀ ਨਾ ਪੂਰੀ ਧੱਕ ਇਹ ਮੈਨੂੰ ਲੱਗਦਾ ਬਾਈ ਮੈਨੂੰ ਪਿਛਲੇ ਗੇੜੇ ਵੀ ਯਾਰ ਮਿਲਿਆ ਸੀਗਾ ਸ਼ਾਇਦ ਮੈਂ ਤੁਹਾਨੂੰ ਦਿਖਾਇਆ ਸੀਗਾ ਇਹ ਬਾਈ ਫੱਟੇ ਵਾਲਾ ਲੋਡ ਆ ਅਤੇ ਇਹ ਖੁੱਲ੍ਹਾ ਇਹ ਲੱਦੂਗਾ ਬਾਈ ਲੰਬੀਆਂ ਫੱਟੀਆਂ ਜਿੱਦਾਂ ਆਪਣੇ ਕੋਲ 84 ਇੰਚ ਹੈਗੀਆਂ ਨਾ ਜਿੱਦਾਂ ਕਿ ਮੈਂ ਵੀਡੀਓ ਵਿੱਚ ਬਾਈ ਤੁਹਾਨੂੰ ਦਿਖਾਇਆ ਸੀ ਨਾ ਕਿ ਆਪਣੇ ਕੋਲ ਜਿਹੜਾ ਲੋਡ ਹੈਗਾ 2x4x84 ਇੰਚ ਇਹਦਾ ਮਤਲਬ ਹੈ 2 ਇੰਚ ਮੋਟੀ ਲੱਕੜ ਆਪਣੇ ਕੋਲ ਅਤੇ 4 ਇੰਚ ਚੌੜੀ ਆ ਅਤੇ 84 ਇੰਚ ਲੰਮੀ ਆ 84 ਇੰਚ ਦਾ ਬਣਦਾ ਬਈ 7 ਕੁ ਫੁੱਟ ਹਨ ਅਤੇ ਜਿੱਦਾਂ ਆਪਣਾ ਟ੍ਰੇਲਰ 8.5 ਫੁੱਟ ਦੀ ਕਲੀਅਰੈਂਸ ਹੁੰਦੀ ਇਹਦੀ ਪਿਛਲੀ ਅਤੇ ਆਪਣਾ ਟੇਢੇ ਲੋਡ ਕਰਕੇ ਲਾਇਆ ਅਤੇ ਜਿਹੜਾ ਮੈਂ ਤੁਹਾਨੂੰ ਹੁਣ ਟਰੱਕ ਦਿਖਾਇਆ ਜਾਂ ਪੀਟਰ ਬੈਲਟ ਇਹ ਤਾਂ ਬਈ ਜਾਊਗਾ ਲੰਬਾ ਲੰਬਰ ਜਿਵੇਂ ਮੰਨ ਕੇ ਚਲੋ 20-20 ਫੁੱਟ ਦੇ ਪੀਸ ਹੋ ਗਏ ਜਾਂ ਮੰਨ ਕੇ ਚਲੋ 30-30 ਫੁੱਟ ਦੇ ਹੋ ਗਏ ਹੈ ਨਾ ਇੱਦਾਂ ਕਰਕੇ ਜਾਣੀ ਲੰਬਾ ਲੰਬਰ ਜਿਹੜਾ ਹੋਊਗਾ ਇਹ ਖੁੱਲ੍ਹਾ ਫੱਟੇ 'ਤੇ ਲੱਦਿਆ ਜਾਂਦਾ ਆਪਣੇ ਕੋਲ ਕਿਉਂਕਿ ਡਰਾਈ ਬੈਣਾ ਜਿਹੜੇ ਛੋਟੇ ਸਟੱਡ ਘਰਾਂ ਘਰਾਂ ਵਿੱਚ ਵਰਤੇ ਜਾਂਦੇ ਹੈ ਨਾ 7-7 ਫੁੱਟੇ ਲਾਲਾ ਜਾਂ ਹੋਰ ਕਿਤੇ ਵਰਤੇ ਜਾਂਦੇ ਆ ਉਹ ਚੀਜ਼ ਆਪਾਂ ਚੱਕ ਕੇ ਲੈ ਕੇ ਚੱਲੇ ਹਾਂ ਅਤੇ ਜਿਹੜੇ ਵੱਡਾ ਹੈਗਾ ਮੰਨ ਕੇ ਚਲੋ 20-15 ਫੁੱਟੇ 25 ਫੁੱਟ ਵੱਡਾ ਹੈਗਾ ਉਹ ਫਿਰ ਇਹ ਫੱਟੇ ਵਾਲੇ 'ਤੇ ਲਾਹ ਦਿੰਦੇ ਆ ਅਤੇ ਜਿਹੜੀ ਮੈਂ ਵੱਡੀ ਥੋੜ੍ਹੀ ਫੋਰਕਲਿਫਟ ਜੀ ਤੁਹਾਨੂੰ ਦਿਖਾਈ ਸੀਗੀ ਉਹਨੇ ਬਾਈ ਲੱਦ ਦੇਣਾ ਅਤੇ ਬਾਕੀ ਬਾਈ ਧੁੰਦ ਵੀ ਕਨੇਡਾ 'ਚ ਪੈਣ ਲੱਗ ਗਈ ਰੈਂਡਿੰਗ ਵਾਲੀ ਫੀਲਿੰਗ ਆਉਣ ਲੱਗ ਗਈ ਪੰਜਾਬ ਵਾਲੀ ਪੂਰੀ ਅਤੇ ਅੱਜ ਕਾਫੀ ਧੁੰਦ ਹੈਗੀ ਆ ਪੰਜਾਬ ਵਾਂਗੂ ਅਤੇ ਚਲੋ ਬਾਈ ਚੱਲਦੇ ਹਾਂ ਸਹਿਜੇ ਸਹਿਜੇ ਅਤੇ ਬਾਕੀ ਬਾਈ ਜਿਨ੍ਹਾਂ ਨੇ ਚੈਨਲ ਨਹੀਂ ਕੀਤਾ ਸਬਸਕ੍ਰਾਈਬ ਚੈਨਲ ਕਰ ਲਓ ਸਬਸਕ੍ਰਾਈਬ ਅਤੇ ਬਾਕੀ ਬਾਈ ਜੀ ਆਪਣਾ ਵੀਡੀਓ ਬਣਾਉਣ ਦਾ ਮਤਲਬ ਇਹ ਨਹੀਂ ਹੁੰਦਾ ਕਿ ਆਪਾਂ ਆਪਦਾ ਸ਼ੋਅ ਆਫ ਕਰੀ ਜਾਂਦੇ ਜਾਂ ਕਿੱਦਾਂ ਹੈ ਨਾ ਮੈਨੂੰ ਐਂ ਹੁੰਦਾ ਯਾਰ ਚਲੋ ਨਾਲੇ ਤਾਂ ਆਪਣੀ ਵੀਡੀਓ ਬਣ ਜਾਂਦੀ ਆ ਅਤੇ ਬਾਕੀ ਜਿੱਦਾਂ ਹੁਣ ਵੀਰੇ ਦਾ ਮੈਂ ਹੁਣੀ ਕਮੈਂਟ ਪੜ੍ਹ ਕੇ ਹਟਿਆ ਬਸ ਉਹੀ ਗੱਲ ਲਾ ਕੇ ਚੱਲੋ ਵੀ ਜਦੋਂ ਤੁਸੀਂ ਮਾਲਕ ਕਰੇ ਮਿਹਰ ਤੁਹਾਡੇ 'ਤੇ ਛੇਤੀ ਕਨੇਡਾ ਦਾ ਬਾਈ ਬਣੇ ਤੁਹਾਡਾ ਕੋਈ ਨਾ ਕੋਈ ਹੀਲਾ ਵਸੀਲਾ ਅਤੇ ਜਦੋਂ ਤੁਸੀਂ ਇੱਥੇ ਆਉਣਾ ਜੇ ਟਰੱਕ ਵੀ ਚਲਾਉਣਾ ਤਾਂ ਵੀ ਅਤੇ ਜੇ ਹੋਰ ਮੰਨ ਕੇ ਚਲੋ ਨਾ ਕਿਸੇ ਗੱਲਾਂ ਦਾ ਤੁਹਾਨੂੰ ਪਹਿਲਾਂ ਆਲਰੇਡੀ ਪਤਾ ਹੈਗਾ ਅਤੇ ਤੁਹਾਨੂੰ ਜਾਣੀ ਆਏ ਵੀ ਨਵੇਂ ਸਿਰਿਓ ਜਾਣਨ ਦੀ ਲੋੜ ਨਹੀਂ ਹੈ ਨਾ ਤੁਹਾਨੂੰ ਸਾਰਾ ਕੁਝ ਇੱਥੇ ਬੈਠਿਆਂ ਨੂੰ ਵੀ ਆਪਾਂ ਕਨੇਡਾ ਦੀ ਇਕੱਲੀ ਇਕੱਲੀ ਚੀਜ਼ ਬਾਰੇ ਦੱਸ ਦੇਣਾ ਅਤੇ ਦਿਖਾ ਵੀ ਦੇਣਾ ਕੀ ਹਿਸਾਬ ਕਿਤਾਬ ਆ ਅਤੇ ਬਾਕੀ ਜਿਨ੍ਹਾਂ ਨੇ ਆ ਕੇ ਟਰੱਕ ਚਲਾਉਣਾ ਬਈ ਉਹਨਾਂ ਨੂੰ ਤਾਂ ਆਪਾਂ ਇਕੱਲੀ ਇਕੱਲੀ ਜਾਣਕਾਰੀ ਕਲੀਅਰ ਕਰਤੀ ਅਤੇ ਬਾਕੀ ਦਿੰਦੇ ਰਹਾਂਗੇ ਜਾਣਕਾਰੀਆਂ ਹੋਰ ਵੀ ਤੁਹਾਨੂੰ ਅਤੇ ਬਣੇ ਰਹੋ ਬਾਈ ਜੀ ਵਲੋਗ 'ਤੇ ਅਤੇ ਬੱਤੀ ਹੋ ਗਈ ਆ ਰੈੱਡ ਅਤੇ ਵੀਡੀਓ ਵੀ ਇੱਥੇ ਕੱਟ ਕਰਦੇ ਆਪਾਂ
ਲੋ ਮਿੱਤਰੋ ਤੇ ਦਿਨ ਜਿਹੜਾ ਬਹੁਤ ਸੋਹਣਾ ਲੱਗਿਆ ਵਾ ਐਕਤੀ ਨਾ ਸਨੋਹਾਂ ਘੱਟ ਪਈਆਂ ਤਾਂ ਕਰਕੇ ਤੁਹਾਨੂੰ ਸਾਰੇ ਪਾਸੇ ਨਾ ਮੌਸਮ ਵਧੀਆ ਦਿਖਦਾ ਪਿਆ ਏ ਅਤੇ ਜਦੋਂ ਦਾ ਨਵਾਂ ਸਾਲ ਚੜ੍ਹਿਆ ਅਤੇ ਮੌਸਮ ਬਹੁਤ ਵਧੀਆ ਅਤੇ ਬਾਕੀ ਬਈ ਸਾਹਮਣੇ ਦੇਖੋ ਪੁਲਿਸ ਵਾਲੇ ਨਾ ਸਪੀਡ ਚੈੱਕ ਕਰੀਏ ਨਾ ਗੱਡੀ ਵਿੱਚ ਬੈਠੇ ਆਪਦਾ ਲਾਈ ਬੈਠਿਆ ਜਿਹਦੇ ਨਾਲ ਜਗਾੜ ਦੇ ਨਾਲ ਚੈੱਕ ਕਰਦੇ ਨਾਲ ਸੱਜੇ ਪਾਸੇ ਪੌਂਚ ਕਰਕੇ ਦੇਖੋ ਇਹ ਐਂ ਟੈਕਟ ਆ ਬਈ ਬਣਦੇ ਸਾਫ਼ ਰੋਡ 'ਤੇ ਹੁਣ ਚੀਜ਼ਾਂ ਬੰਦਾ ਭਜਾਉਂਦਾ ਹੈ ਨਾ ਅਤੇ ਤਾਂ ਕਰਕੇ ਆ ਲੋ ਵੀ ਮਿੱਤਰੋ ਬੱਸ ਆ ਟਰੱਕ ਖੜਾਇਆ ਸੀ ਯਾਰ ਮੈਂ ਕਿਹਾ ਚਾਹ ਬਣਾ ਲਏ ਇਦੂ ਬਾਅਦ ਸਮਝ ਲਓ ਆਪਾਂ ਪਹੁੰਚਣ ਵਾਲੇ ਹੀ ਹਾਂ ਅਤੇ ਚਾਹ ਆਪਣੀ ਬਣੀ ਜਾਂਦੀ ਆ ਅਤੇ ਸਮਾਨ ਸਮੂਨ ਆਪਾਂ ਸਾਂਭਤਾ ਸਾਰਾ ਅਤੇ ਤਿੰਨਾਂ ਚਾਰਾਂ ਘੰਟਾ ਹੀ ਬਾਟ ਰਹਿ ਗਈ ਮੁੜ ਕੇ ਚਲਾ ਉਹਦਾ ਸਮਾਨ ਚੱਕ ਕੇ ਬੰਦਾ ਟਰੱਕ ਟਰੁੱਕ 'ਤੇ ਮਾਰਤੀ ਬਈ ਪੁਲਿਸ ਪੁਲਿਸ ਅਤੇ ਹੁਣ ਦੋ ਤਿੰਨਾਂ ਦਿਨਾਂ ਬਾਅਦ ਆਪਾਂ ਫਿਰ ਤੁਹਾਨੂੰ ਦੁਬਾਰਾ ਮਿਲਾਂਗੇ ਅਤੇ ਚਾਹ ਬਣਾ ਲਈਏ ਅਤੇ ਚਾਹ ਬਈ ਪੀ ਲਈਏ ਅਤੇ ਮੁੜ ਕੇ ਆਪਾਂ ਚੱਲਦੇ ਹਾਂ ਅਤੇ ਜੇ ਗੱਲ ਕਰੀਏ ਟਾਈਮ ਦੀ ਬਈ ਟਾਈਮ ਹੋ ਗਿਆ ਮਿੱਤਰੋ 2:45 ਹੋਣ ਵਾਲੇ ਸਮਝ ਲਓ ਕਿਉਂ ਵੀ ਮਿੱਤਰੋ ਆਉਂਦੀ ਆ ਹਿਮਾਚਲ ਵਾਲੇ ਪਹਾੜਾਂ ਦੀ ਯਾਦ ਕੱਚੇ ਪਹਾੜ ਆ ਬਈ ਜਿੱਧਰ ਵੀ ਆਪਾਂ ਫਿਰਦੇ ਹਾਂ ਅਤੇ ਚੱਲਿਆ ਬਾਈ ਜੀ ਪਿੰਡ ਨੂੰ ਅਤੇ ਹੁਣ ਕਰਾਂਗੇ ਇੱਕ ਦੋ ਦਿਨ ਰੈਸਟ ਅਤੇ ਅਗਲਾ ਗੇੜਾ ਆਪਾਂ ਫਿਰ ਚੱਕਾਂਗੇ ਅਤੇ ਡਾਊਨ ਹਿੱਲ ਪੈਂਦੀ ਆ ਬਈ ਆਹ ਪਹਾੜ ਮੈਂ ਪੁਰਾਣੇ ਬੰਦੇ ਤਾਂ ਆਪਣਿਆਂ ਨੂੰ ਉਹਨਾਂ ਨੂੰ ਦਿਖਾਇਆ ਅਤੇ ਮੈਂ ਕਿਹਾ ਜਿਹੜੇ ਬੰਦੇ ਆਪਣੇ ਦਾ ਨਵੇਂ ਜੁੜੇ ਉਹਨਾਂ ਨੂੰ ਦਿਖਾ ਦਈਏ ਅਤੇ ਆਪਾਂ ਫਿਰਦੇ ਹਾਂ ਵੀ ਸ਼ਹਿਰ ਦਾ ਨਾਂ ਹੈਗਾ ਕੈਸ਼ੇ ਗ੍ਰੀਨ ਅਤੇ ਸਾਹਮਣੇ ਵਿਚਾਲੇ ਚੱਲਦੀ ਆ ਲੇਕ ਅਤੇ ਦੋਨੇ ਪਾਸੇ ਚੱਲਦੀ ਆ ਟ੍ਰੇਨ ਅਤੇ ਇੱਕ ਪਾਸੇ ਚੱਲਦੀ ਆ ਬਈ ਸੜਕ ਅਤੇ ਬੜਾ ਸੋਹਣਾ ਵਿਊ ਬਣਦਾ ਰਿਹਾ ਇੱਥੇ ਸਾਰਾ ਫਾਰਮ ਏਰੀਆ ਬਈ ਇੱਥੇ ਸਿਓ ਸਿਓ ਵਗੈਰਾ ਹੋ ਗਏ ਜਾਂ ਇੱਦਾਂ ਹੈ ਨਾ ਇਹ ਸਿਸਟਮ ਚੱਲਦਾ ਏ ਅਤੇ ਆਪਾਂ ਨੂੰ ਆ ਗਈ ਮਿੱਤਰੋ ਕਾਲ ਅਤੇ ਕਾਲ ਕਰ ਲਈ ਅਟੈਂਡ ਅਤੇ ਮੁੜ ਕੇ ਰਾਹ ਦੇ ਵਿੱਚ ਤੁਹਾਨੂੰ ਜੇ ਵੀ ਹੋਰ ਵਿਊ ਆਇਆ ਅਤੇ ਬਾਈ ਜੀ ਉਹ ਵੀ ਤੁਹਾਨੂੰ ਦਿਖਾਉਣੇ ਬੱਦਲ ਚੈੱਕ ਕਰੋ ਬਾਈ ਤਾਹਾਂ ਕਿੱਦਾਂ ਦੇ ਹੈਗੇ ਆ ਜਿੱਦਾਂ ਲੇਹ ਲੱਦਾਖ ਦੇ ਵਿੱਚ ਨਹੀਂ ਹੁੰਦਾ ਕਿਉਂਕਿ ਉੱਧਰ ਵੀ ਯਾਰ ਮੌਸਮ ਸਾਫ਼ ਰਹਿੰਦਾ ਪਹਾੜਾਂ ਦਾ ਕਰਕੇ ਹੈ ਨਾ ਮਾੜਾ ਮੋਟਾ ਮੀਂਹ ਪੈਂਦਾ ਰਹਿੰਦਾ ਜਾਂ ਮੰਨ ਕੇ ਚਲੋ ਪ੍ਰਦੂਸ਼ਣ ਘੱਟ ਆ ਹੈ ਨਾ ਉੱਦਾਂ ਹੀ ਸੇਮ ਚੀਜ਼ਾਂ ਇੱਧਰ ਆ ਐਨ ਉਹ ਇੱਦਾਂ ਲੱਗਦਾ ਪਿਆ ਜਿੱਦਾਂ ਰੂਨ ਦੇ ਫੰਬੇ ਨਹੀਂ ਪਏ ਹੁੰਦੇ ਅਤੇ ਬਾਕੀ ਬਈ ਸਾਹਮਣੇ ਆਪਣਾ ਟਰੈਫਿਕ ਰੁਕਿਆ ਵਾ ਸੀਗਾ ਸਿੰਗਲ ਲੈਨ ਕੀਤੀ ਸੀ ਅਤੇ ਗੋਰਾ ਜਿਹਾ ਹੈਲਮਟ ਪਾ ਕੇ ਖੜਾ ਕਹਿੰਦਾ ਬਈ ਸਲੋਅ ਚੱਲੋ ਇਹਦਾ ਰੁਕਿਆ ਵਾ ਸੀਗਾ ਅਤੇ ਮੈਨੂੰ ਲੱਗਦਾ ਮੂਹਰੇ ਨਾ ਕੋਈ ਕੰਮ ਚੱਲਦਾ ਪਿਆ ਅੱਛਾ ਕੰਮ ਨਹੀਂ ਚੱਲਦਾ ਪਿਆ ਅੱਛਾ ਠੀਕ ਆ ਬਈ ਇਹ ਪਤਾ ਕੀ ਚੱਕਰ ਪਿਆ ਲੈਂਡ ਸਲਾਈਡ ਹੋ ਗਿਆ ਸੀ ਬਈ ਜਿਹੜਾ ਖੱਬੇ ਪਾਸੇ ਨਹੀਂ ਆਪਣਾ ਪਿੱਕੇ ਜਿਹੇ ਖੜੇ ਇੱਥੋਂ ਲੈਂਡ ਸਲਾਈਡ ਹੋ ਗਿਆ ਸੀਗਾ ਅਤੇ ਤਾਂ ਕਰਕੇ ਨਾ ਇਹਨਾਂ ਨੇ ਥਾਂ ਥਾਂ ਦੇਖੋ ਲੱਗੇ ਹੋਏ ਨਾ ਲੂਜ਼ ਗ੍ਰੈਵਲ ਅਤੇ ਤਾਂ ਕਰਕੇ ਚੱਕਰ ਚੱਲਿਆ ਅਤੇ ਰਾਹ ਇੱਥੇ ਬੰਦ ਹੋ ਗਿਆ ਮਿੱਟੀ ਮੁੱਟੀ ਮੈਂ ਕਹਿੰਦਾ ਸਾਰੇ ਇੱਥੇ ਆ ਗਈ ਸੀ ਆ ਖੱਬੇ ਪਾਸੇ ਅਤੇ ਹੁਣ ਪਾਸੇ ਪੂਸੇ ਕੀਤੀ ਇਹਨਾਂ ਨੇ ਅਤੇ ਤਾਂ ਕਰਕੇ ਇਹਨਾਂ ਨੇ ਸਿੰਗਲ ਰੋਡ ਕੀਤਾ ਦੇਖੋ ਪਿੱਕੇ ਦੇ ਮੂਹਰੇ ਕਰਾਹ ਪਾਇਆ ਵਾ ਸਾਈਡ 'ਤੇ ਮਿੱਟੀ ਕਰਦਾ ਇਹਨਾਂ ਉਦਣ ਕਿਉਂਕਿ ਆਪਾਂ ਜਦੋਂ ਆਪਾਂ ਗੇੜਾ ਲੈ ਕੇ ਤੁਰੇ ਸੀ ਨਾ ਇੱਥੋਂ ਰਾਹ ਬੰਦ ਸੀ ਤਾਂ ਕਰਕੇ ਆਪਾਂ ਨੂੰ ਉੱਥੋਂ ਨਹੀਂ ਘੁੰਮ ਕੇ ਆਉਣਾ ਪਿਆ ਅਤੇ ਹੁਣ ਇਹਨਾਂ ਨੇ ਰਾਹ ਖੋਲ੍ਹਤਾ ਅਤੇ ਸਾਹਮਣੇ ਡਾਊਨ ਹਿੱਲ ਦੇਖੋ ਮਿੱਟੀ ਉੱਡਦੀ ਨਾ ਇਹਨੀ ਗਾਂਗੂ ਕਿਉਂਕਿ ਸਾਰੀ ਮਿੱਟੀ ਆ ਗਈ ਨਾ ਰੋਡ 'ਤੇ ਤਾਂ ਕਰਕੇ ਹੁਣ ਕਰਾਹ ਗਰੂ ਜੇ ਮਾਰਦੇ ਪਏ ਕਰਕੇ ਆ ਤਾਂ ਕਰਕੇ ਸਿਸਟਮ ਅਤੇ ਪਰ ਹੁਣ ਇਹਨਾਂ ਨੇ ਸਿੰਗਲ ਲੈਨ ਕਰ ਕੀਤੀ ਹੋਈ ਹੈ ਖੁੱਲ੍ਹ ਗਿਆ ਰਾਹ ਵਧੀਆ ਚੈੱਕ ਕੀਤਾ ਰ ਇੱਥੋਂ ਵੀ ਲੈਂਡ ਸਲਾਈਡ ਹੋਇਆ ਵਾ ਦੇਖੋ ਕਰੇਨਾਂ ਲੱਗੀਆਂ ਪਈਆਂ ਨਾ ਥਾਂ ਮੀਂਹ ਬਹੁਤ ਪੈ ਰਿਹਾ ਉਹ ਪਿਛਲੇ ਦਿਨੀ ਤਾਂ ਕਰਕੇ ਆ ਦੇਖੋ ਉਹ ਕਰੇਨ ਜੀ ਤਾਂ ਹਾਂ ਚਾੜੀ ਫਿਰਦੇ ਆ ਵਾਹਵਾ ਖਾਰ ਪਈ ਵੀ ਯਾਰ ਚੰਗਾ ਮੀਂਹ ਪਿਆ ਵਾ ਵਾਹਵਾ ਪ੍ਰੋਜੈਕਟ ਲਾਈ ਬੈਠਾ ਤਾਂ ਕਿਉਂਕਿ ਪਹਾੜ ਨਾ ਇਹ ਮਿੱਟੀ ਵਾਲੇ ਹੈਗੇ ਆਮ ਇੱਥੇ ਪਹਾੜ ਜਿਹੜੇ ਹੈਗੇ ਪੱਕੇ ਹੈਗੇ ਇਹ ਨਾ ਮਿੱਟੀ ਵਾਲੇ ਹੈਗੇ ਕਰਕੇ ਤਾਂ ਕਰਕੇ ਇੱਥੇ ਬੜਾ ਲੈਂਡ ਸਲਾਈਡ ਹੁੰਦਾ ਵੀ ਮਿੱਤਰੋ ਪਹੁੰਚ ਗਏ ਆਪਾਂ ਬਾਈ ਜੀ ਹੋਪ ਸ਼ਹਿਰ ਇੱਥੋਂ ਆਪਾਂ ਨੂੰ ਲੱਗਣੇ ਆ 2 ਘੰਟੇ ਅਤੇ ਮੂਹਰੇ ਪੈਣੀ ਹੈਗੀ ਆਪਾਂ ਨੂੰ ਸਕੇਲ ਅਤੇ ਬਾਬਾ ਕਰੇ ਭਲੀ ਆਹ ਦੇਖੋ ਖੱਬੇ ਪਾਸੇ ਹੋਪ ਲਿਖਣਾ BC ਅਤੇ ਹੋਪ ਜਦੋਂ ਵੀ ਕਿਸੇ ਵੀ ਸ਼ਹਿਰ ਦੇ ਵਿੱਚ ਵੜਨਾ ਆਪਾਂ ਤੁਹਾਨੂੰ ਦੱਸਿਆ ਸ਼ਹਿਰ ਦਾ ਨਾਂ ਬਹੁਤ ਸੋਹਣਾ ਡੈਕੋਰੇਟ ਕਰਕੇ ਨਾ
अलग अलग तरह का लिखा होता तो मूहरे पैनी यार आपको स्केल तो पता लगू हम स्केल खुली आके बंद आ देखो सज्जे पासे चिट्टे रंग का बोर्ड लगा व्हीकल ओवर 5500 kg जो थोड़ा 5500 kg तो उत्ते व्हीकल है तो स्केल तो सूँ जाना ही पैना तो मूहरे बई जी बोर्ड आना कई बार दो लाइटा जागदियाँ बुझदियाँ आदि खट्टे रंग दूसू ओपन क्लोज का आना है ना इतने हैगा देखो सामने सज्जे पासे चिट्टा बोर्ड आ गया स्केल बल्ले बंद आ देखो क्लोज लिखे आ रहा ना तो यदा मतलब खब्बे पासे स्केल आ जे होंगी ओपन तो आपां बई स्केल के उपर जाना पैना सी ते वेट बूट करना पैना सी जे उहदा इरादा बन जाए भी ट्रक चैक करा इहदियां बुकां चैक करा तो आपां उहने बत्ती दे के कढ लेना सी पर बई स्केल बंद आ ते इहदे डर हुंदा रहा क्योंकि पिंड दे जमा नेड़े पहुंचे आ रब ना करे जे ट्रक कढ लिया फिर कोई पता नहीं किन्ना टाइम इत्थे लवावे जे कोई प्रॉब्लम आ गई उहने कहना पहले इहनूं ठीक करा उदू बाद पिंड जाए उदू फिर बुक भी मुक जाती है ना इदा करके तो यार चक्कर थोड़ा बहुत चलता रहा आ ट्रेलर बड़ा जूता कटे यार मूड तक तो बाकी कर दे बई आप अगे गल मित्रों पहुँच गए आप नेड़ तो यह बई कट्ठे ही शहर आ जिदा होप शहर आ गया ना इदू बाद समझ लो अपने पंजाबी सारा एरिया पंजाबियों की चल पा चिला बैक हो गया चिला बैक के बई बेरी बूरी लगी हुई है तो सरी के भी आ थोड़ा खुला एरिया गावं गूवं के फार्म आ जाते इतने तो चिला बैक हो गया चिला बैक के नाल ही बिल्कुल जुड़िया हुआ है एप स्पोर्ट वो भी पंजाबियों का गढ़ चिला बैक भी पंजाबियों का इतने थोड़े बहुत चलो गोरे है एम स्पोर्ट जी सारे पंजाबी अपने तो उदू बाद सरी चल पाया फिर गांह दी बैनकोवर नाल सारे जुड़े पे इतों जिन्हें शहर आने नाल जुड़े आ पता नहीं लगता बस ना ही चेंज किया एक हिसाब नाल आसे पासे बई व्यू देखो तो सूरज डुब चलिया तो शाम का बई जी टाइम हो गया 5 बज गए तो आसे पासे व्यू देखो कि सोहना है सारा बई फार्म एरिया है ये बेरी लगी हुई है बच गावं गूवं रखी हुई घा घू इतने मक्की मुक्की बढ़ी हुई हूँ गाह मक्की मुक्की इन्होंने बीजन लग गए हूँ जिम्मे दिन लगन लग गए खब्बे पासे बई जिहड़े जाते हैं चक्कर चल गया कोई एक्सीडेंट हो गया तो जो बई एक्सीडेंट हो जाए एक एंबूलेंस पुलिस वाली घंटिया तो फायर ब्रिगेड तीन चीज़ा ने पहुँचने ही पहुँचना कोई माड़ी मोटी गलबात होगी लग लो भी मित्रों बाबे की कृपा ना सुखी सांदी अपना गेड़ा लग गया तो ट्रक दिता बी आप खड़ा तो पाउन लग्या चाले तो मिलांगे हुण आप अगले ट्रिप च लो भी मित्रों तो गेड़ा बई जी अपना लग गया जिहड़ा ट्रिप आप स्टार्ट किया कल आ गए सीगे आप घरे तो गेड़ा वधिया रहा बाबे की कृपा ना है ना सारा कुछ वधिया ठीक ठाक रहा तो अज आप घरे तो मैं क्या बई हुणा दा स्पैशली धन्यवाद कर दिए जिहड़े कमेंट करदे आ ते जिन्होंने बई हुणा ने चैनल किया अपना सबसक्राइब बई जी तुहाडा बहुत बहुत धन्यवाद तो जिन्होंने चैनल नहीं किया सबसक्राइब तो चैनल कर लो सबसक्राइब तो सबसक्राइब करने दे नाल ना एक जिहड़ी काले जे रंग घंटी हुंदी उहनूं भी नप लो जदों भी अपनी वीडियो आउंदी आ तो नाल दी नाल तुहानूं बैल हो जाया करूगी तो वैसे इंडिया का टाइम आपां रख्या हैगा पक्का 8:30 इंडिया का 7:30 तो सरी दे विच अपना हैगा 7 बजे का शाम का टाइम होंगे है ना तो करके भी 8:30 एक दिन छड़ के अपना ब्लॉग आता तो वैसे कॉम्पलीमेंट अपना माड़ा मोटा ब्लॉग जो घर आने है ना उदा शूट कर लीजा वैसे एक दिन छड़ के अपना ब्लॉग कंटिन्यू आता रहा तो तुहाडा बई जी बहुत बहुत धन्यवाद जिहड़े बई भी कमेंट करते उन्होंने बहुत बहुत धन्यवाद कमेंट करते बई जी तुहाडा बहुत बहुत दिलों धन्यवाद बहुत बहुत सारा प्यार तुसीं इन्ना सारा हौसला वधाउणे है ना चलो तो बाकी ट्राई करी दे बई ताकि तुहानू जानकारी दे विच है ना आपां ब्लॉग बनाईए ताकि तुहानू चीज़ां सीखण नू मिलन पकाई जिहड़ा अपना काम हुंदा नहीं तो ना ही यार उदा बोलिया जाता है ना अड्डो अड्ड बंदे का हुंदा डिपेंड तो आपां चलो जानकारी दिंदे रहिंदे आ वधिया लगदा आप नू भी सुणनू भी देख के वधिया लगदा कि सीखण नू चीज़ां मिलदियां है ना तो कमेंट करके तो तुसीं हौसला वधाउंदे रहिंदे हो
ਤੇ ਕਰਨਵੀਰ ਬਾਈ ਦਾ ਬਹੁਤ ਬਹੁਤ ਧੰਨਵਾਦ ਬਾਈ ਜੀ ਤੁਹਾਡਾ। ਤੇ ਜਿਹੜੇ ਜਿਹੜੇ ਬਾਈ ਵੀ ਮਾਫ਼ੀ ਚਾਹੁੰਦੇ ਆ, ਕਈ ਵਾਰ ਯਾਰ ਨਾਂ ਲਿਆ ਨਹੀਂ ਜਾਂਦਾ ਹੈ ਨਾ, ਵੀਡੀਓ ਜ਼ਿਆਦਾ ਲੰਬੀ ਹੋ ਜਾਂਦੀ ਹੈ, ਉਹਦੇ ਲਈ ਮਾਫ਼ੀ ਚਾਹੁੰਦੇ ਹਾਂ। ਪਰ ਜਿੰਨੇ ਕੁ ਆਪਣੇ ਮੂਹਰੇ ਆਈ ਜਾਂਦੇ ਆਪਾਂ ਹੈ ਨਾ ਨਾਂ ਬੋਲੀ ਜਾਂਦੇ ਉਹਨਾਂ ਦਾ, ਜਿਨ੍ਹਾਂ ਵਿੱਚੋਂ ਬਾਈ ਬਲਵਿੰਦਰ ਸਿੰਘ ਹੋ ਗਏ, ਅਤੇ ਸੰਧੂ ਸਾਹਿਬ ਬਾਈ ਜੀ ਹੋ ਗਏ, ਪਿੰਦਰ ਪਵਾਰ ਬਾਈ, ਹਰਵਿੰਦਰ ਸਿੰਘ ਜਗਰਾਓਂ ਜੰਡੀ ਵਾਲੇ ਅਤੇ ਸੰਧੂ ਵਾਲੇ, ਅਤੇ ਰਮਨ ਸਿੰਘ ਬਾਈ ਜੀ ਹੋ ਗਏ, ਪਿੰਦਰ ਕਲਸੀ ਬਾਈ ਜੀ ਹੋ ਗਏ, ਭੁਪਿੰਦਰ ਸਿੰਘ ਬਾਈ ਜੀ, ਵਿੱਕੀ ਸਹੋਤਾ, ਹਰਪ੍ਰੀਤ ਸਿੰਘ ਬਾਈ, ਸੁਖਵਿੰਦਰ ਸਿੰਘ, ਮਨਪ੍ਰੀਤ ਬਾਈ ਜੀ, ਰਕੇਸ਼ ਕੁਮਾਰ, ਜੇ ਕੇ 05 ਵਾਲੇ, ਵਿੱਕੀ ਸਹੋਤਾ ਬਾਈ, ਅਮਨ ਮੇਸੀ, ਵਿੱਕੀ ਸਹੋਤਾ, ਹੈਪੀ ਬਲੌਗ, ਮਨਜੀਤ ਬਾਟ, ਮਨਿੰਦਰ ਸੇਖੋਂ, ਜੋਗੇਸ਼ ਕੁਮਾਰ ਬਾਈ ਜੀ, ਗੁਰਵਿੰਦਰ ਸਿੰਘ, ਹਰਪ੍ਰੀਤ ਸਿੰਘ, ਸਰਦੂਲ ਸਿੰਘ ਪੂਨੀਆ, ਨਵਨੀਤ ਸਿੰਘ, ਹਰਜੀਤ ਸਿੰਘ 500, ਸੁਖਵਿੰਦਰ ਸਿੰਘ, ਹੈਪੀ ਬਲੌਗ, ਹਰਵਿੰਦਰ ਸਿੰਘ, ਰਕੇਸ਼ ਕੁਮਾਰ, ਇੱਕ ਯੂਜ਼ਰ ਬਾਈ ਜੀ OZ8HC, ਉਹਨਾਂ ਦਾ ਧੰਨਵਾਦ। ਗੁਰਵਿੰਦਰ ਸਿੰਘ ਹੋ ਗਏ, ਕਿਆਨ ਭੱਟੀ ਫਰੋਮ ਪਾਕਿਸਤਾਨ, ਧੰਨਵਾਦ ਬਾਈ ਜੀ ਤੁਹਾਡਾ। ਅਮਨ ਮੇਸੀ ਬਾਈ ਹੁਣੀ ਹੋ ਗਏ, ਅਤੇ ਸੁਖਵਿੰਦਰ ਸਿੰਘ, ਅਤੇ ਹੋਰ ਵੀ ਬਹੁਤ ਸਾਰੇ ਬਾਈ ਹੁਣੇ ਮਾਫ਼ੀ ਚਾਹੁੰਦੇ ਬਾਈ ਜਿਨ੍ਹਾਂ ਦਾ ਨਾਂ ਨਹੀਂ ਬੋਲਿਆ ਗਿਆ, ਅਗਲੀ ਵੀਡੀਓ ਵਿੱਚ ਆਪਾਂ ਬੋਲ ਦਾਂਗੇ। ਤੁਹਾਡਾ ਬਹੁਤ ਬਹੁਤ ਧੰਨਵਾਦ ਬਾਈ ਇੰਨਾ ਪਿਆਰ ਅਤੇ ਸਤਿਕਾਰ ਦੇਣ ਦੇ ਲਈ। ਅਤੇ ਅੱਜ ਆਪਾਂ ਆਏ ਹੋਏ ਹਾਂ ਘਰ, ਅਤੇ ਗੁਰੂ ਘਰ ਜਾਣਾ, ਅਤੇ ਇਹ ਸ਼ਾਇਦ ਇਹ ਬਲੌਗ ਆਉਣ ਤੋਂ ਪਹਿਲਾਂ ਤੁਹਾਨੂੰ ਕੰਪਲੀਮੈਂਟ ਬਲੌਗ ਮਿਲ ਗਿਆ ਹੋਣਾ, ਅਤੇ ਜਿੱਦਣ ਛੁੱਟੀ ਹੁੰਦੀ ਉੱਦਣ ਗੁਰੂ ਘਰ ਜਾਈਦਾ ਜ਼ਰੂਰ, ਟਾਈਮ 'ਚ ਟਾਈਮ ਕੱਢ ਕੇ, ਕਿਉਂਕਿ ਵੈਸੇ ਲਾਈਫ ਬਿਜ਼ੀ ਆ ਰਿਹਾ ਇੱਥੇ, ਅਤੇ ਪਰ ਟਰਾਈ ਕਰੀਦੀ ਆ ਹੈ ਨਾ, ਜਦੋਂ ਟਾਈਮ ਨਿਕਲੇ ਤਾਂ ਗੁਰੂ ਘਰ ਮੱਥਾ ਟੇਕਣ ਜਾਈਏ। ਅਤੇ ਇੱਥੇ ਆਪਾਂ ਕਰਾਂਗੇ ਬਾਈ ਜੀ ਬਲੌਗ ਐਂਡ, ਅਤੇ ਫਿਰ ਉਹੀ ਗੱਲ, ਅਤੇ ਬਾਈ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਕਮੈਂਟ ਕਰਿਆ ਕਰੋ, ਅਤੇ ਵੀਡੀਓ ਬਣਾਉਂਦੇ ਕਈ ਵਾਰ ਕੋਈ ਗਲਤੀਆਂ ਵੀ ਹੁੰਦੀਆਂ, ਮਾੜਾ ਚੰਗਾ ਬੋਲਿਆ ਜਾਂਦਾ, ਉਹਦੇ ਲਈ ਬਾਈ ਜੀ ਦਿਲੋਂ ਮਾਫ਼ੀ ਹੈ ਨਾ। ਕਈ ਵਾਰ ਕੰਮ ਲਈ ਵੀ ਧਿਆਨ ਹੁੰਦਾ, ਵੀਡੀਓ ਵੱਲ ਵੀ ਧਿਆਨ ਹੁੰਦਾ, ਤਾਂ ਉਹਦੇ ਲਈ ਬਹੁਤ ਬਹੁਤ ਹੱਥ ਜੋੜ ਕੇ ਮਾਫ਼ੀ ਮੰਗਦੇ ਹੈ ਨਾ। ਅਤੇ ਬਾਕੀ ਜੇ ਕੋਈ ਵੀ ਜਾਣਕਾਰੀ ਟਰਾਈ ਕਰੀਦੇ, ਜਿਹੜੇ ਬਾਈ ਕਮੈਂਟ ਕਰਦੇ ਨਾ ਕਿ ਇੱਦਾਂ ਇੱਦਾਂ ਹੈ ਨਾ ਜੋ ਵੀ ਹੈਗਾ, ਅਤੇ ਉਹ ਆਪਾਂ ਕਮੈਂਟ ਵਿੱਚ ਟਰਾਈ ਕਰੀਦਾ ਸਾਰਿਆਂ ਦੇ ਰਿਪਲਾਈ ਕਰਨ ਦੀ, ਅਤੇ ਬਾਕੀ ਆਪਾਂ ਵੀਡੀਓ ਬਣਾ ਕੇ ਵੀ ਬਾਈ ਜੀ ਤੁਹਾਨੂੰ ਦੱਸਦੇ ਰਹਿੰਦੇ ਹਾਂ। ਅਤੇ ਇੱਕ ਵਾਰ ਤੋਂ ਬਾਈ ਜੀ ਫਿਰ ਤੁਹਾਡਾ ਬਹੁਤ ਬਹੁਤ ਦਿਲੋਂ ਧੰਨਵਾਦ, ਅਤੇ ਮਿਲਦੇ ਹਾਂ ਆਪਾਂ ਅਗਲੇ ਵਲੌਗ ਦੇ ਵਿੱਚ। ਅਤੇ ਚੈਨਲ ਨੂੰ ਫਿਰ ਉਹੀ ਗੱਲ ਕਰ ਲਓ, ਸਬਸਕ੍ਰਾਈਬ, ਅਤੇ ਵੱਧ ਤੋਂ ਵੱਧ ਸਬਸਕ੍ਰਾਈਬ ਕਰਵਾਓ ਆਪਣੇ ਫਰੈਂਡਾਂ ਤੋਂ, ਤਾਂ ਕਿ ਆਪਣੀ ਯੂਟਿਊਬ ਫੈਮਿਲੀ ਵੱਡੀ ਹੋ ਸਕੇ। ਅਤੇ ਤੁਹਾਨੂੰ ਹੋਰ ਬਹੁਤ ਸਾਰੀਆਂ ਕੈਨੇਡਾ ਦੇ ਵਿੱਚ ਜੋ ਵੀ ਲੋਕੇਸ਼ਨਾਂ ਹੈਗੀਆਂ ਟਰੈਕਿੰਗ ਦੇ ਰਿਲੇਟਡ ਲਾ ਲਓ ਜਾਂ ਵੈਸੇ ਹੈ ਨਾ, ਤੁਹਾਨੂੰ ਦੱਸਦੇ ਰਹੀਏ, ਉਹ ਦਿਖਾਉਂਦੇ ਰਹੀਏ, ਅਤੇ ਜਾਣਕਾਰੀ ਦਿੰਦੇ ਰਹੀਏ। ਅਤੇ ਬਲੌਗ ਕਰਦੇ ਹਾਂ ਬਾਈ ਜੀ ਇੱਥੇ ਐਂਡ, ਨਹੀਂ ਤਾਂ ਵੀਡੀਓ ਬਹੁਤ ਜ਼ਿਆਦਾ ਲੰਬੀ ਹੋ ਜਾਣੀ ਆ। ਅਤੇ ਤੁਹਾਡਾ ਬਹੁਤ ਬਹੁਤ ਦਿਲੋਂ ਧੰਨਵਾਦ, ਅਤੇ ਮਹਾਰਾਜ ਤੰਦਰੁਸਤੀਆਂ ਬਖਸ਼ੇ, ਤੁਹਾਡੇ 'ਤੇ ਵੀ ਦਿਨ ਸੋਹਣੇ ਆਉਣ, ਕੈਨੇਡਾ ਦੇਖਣ ਦਾ ਬਾਈ ਜੀ ਮੌਕਾ ਮਿਲੇ। ਪਰ ਜਦੋਂ ਵੀ ਤੁਹਾਡੀ ਕੈਨੇਡਾ ਆਏ ਤਾਂ ਤੁਹਾਨੂੰ ਬਹੁਤ ਸਾਰੀਆਂ ਚੀਜ਼ਾਂ ਪਹਿਲਾਂ ਹੀ ਆਲਰੇਡੀ ਪਤਾ ਲੱਗ ਜਾਣੀਆਂ ਵੀ ਕਿੱਦਾਂ ਸਾਰਾ ਸਿਸਟਮ ਹੈਗਾ ਹੈ ਨਾ। ਅਤੇ ਬਲੌਗ ਕਰਦੇ ਬਾਈ ਸਮਾਪਤ, ਅਤੇ ਉਦੋਂ ਤੱਕ ਲਈ ਬਾਈ ਜੀ ਰੱਬ ਰੱਖਾ।